ਹਾਂਜੀ, ਸਤਿ ਸ੍ਰੀ ਅਕਾਲ ਜੀ, ਅਮਰਪਾਲ ਜੀ। ਆਪਾਂ ਵੇਟ ਕਰ ਲੈਂਦੇ ਹਾਂ, ਸਾਰੇ ਜਦ ਤੱਕ ਆਉਂਦੇ ਆ। ਸਤਿ ਸ੍ਰੀ ਅਕਾਲ ਜੀ, ਜਗਸੀਰ ਢਿੱਲੋਂ। ਬਹੁਤ ਵਧੀਆ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਆ? Scalp trading, obviously there are no tips in terms of ਕਿਉਂਕਿ ਰੋਜ਼ ਐਵਰੀਡੇ ਮਾਰਕੀਟ ਡਿਫਰੈਂਟ ਹੁੰਦੀ ਆ। ਸਕਾਪ ਟ੍ਰੇਡਿੰਗ ਤੁਸੀਂ ਉੱਦਾਂ 10-15 ਮਿੰਟ 5 ਮਿੰਟ ਦੇ ਜਾਂ 1 ਮਿੰਟ ਦੇ ਟਾਈਮ ਜ਼ੋਨ ਦੇ ਨਾਲ ਕਰ ਸਕਦੇ ਆ। I did made a video recently as well regarding that, ਤੇ ਮੇਰੇ ਹਿਸਾਬ ਨਾਲ ਉਹਦੀਆਂ ਟਿਪਸ ਇਹੀ ਹੁੰਦੀਆਂ ਕਿ ਯੂ ਗੋਟ ਟੂ ਬੀ ਵੈਰੀ ਕੌਸ਼ੀਅਸ ਅਬਾਊਟ ਮਾਰਕੀਟ, ਕਿ ਮਾਰਕੀਟ ਕਿੱਦਾਂ ਰਿਐਕਟ ਕਰਦੀ ਰੋਜ਼ ਸਾਰਿਆਂ ਨਾਲ, ਤੇ ਤੁਹਾਨੂੰ ਆਪਣੇ ਚਾਰਟਸ ਪਤਾ ਹੋਣੇ ਚਾਹੀਦੇ ਆ ਕਿ ਕੈਂਡਲਸ ਨੂੰ ਕਿੱਦਾਂ ਵਾਚ ਕਰਨਾ ਆ। ਤੇ ਸਾਰਿਆਂ ਨਾਲੋਂ ਜ਼ਿਆਦਾ ਇਹ ਚੀਜ਼ ਆ ਕਿ you know just getting in the right time and getting out the right time. When you do scalp trading, there's no regrets, ਕਿਉਂਕਿ ਇੱਦਾਂ ਵੀ ਹੋ ਸਕਦਾ ਕਿ ਤੁਸੀਂ 100 ਪਾਉਂਡ ਬਣਾ ਕੇ ਜਾਂ $50 ਬਣਾ ਕੇ ਨਿਕਲ ਜਾਓ ਬਾਹਰ, ਤੇ ਬਾਅਦ ਵਿੱਚ ਉਹੀ ਸੇਮ ਟ੍ਰੇਡ ਤੁਹਾਨੂੰ $200 ਵੀ ਬਣਾ ਦੇਵੇ। ਪਰ scalp trading is just like that, you just hit and miss all the time, so you have to be make sure you are just on your game for those 15-20 minutes, watching the charts, selecting your trades every day. ਜ਼ਰੂਰੀ ਨਹੀਂ ਹੁੰਦਾ ਕਿ ਸੇਮ ਹੀ ਪੇਅਰ ਦੇ ਨਾਲ ਟ੍ਰੇਡ ਕਰਨਾ। ਐਵਰੀ ਡੇ ਯੂ ਲੁੱਕ ਐਟ ਇਟ ਕਿ ਕਿਹੜੇ ਇਕਨੋਮਿਕ ਇਵੈਂਟਸ ਆ, ਉਹਨਾਂ ਦੇ ਹਿਸਾਬ ਨਾਲ ਉਹ ਸਪੈਸ਼ਲ 2-3 ਜਿਹੜੇ ਪੇਅਰਸ ਆ ਸਿਲੈਕਟ ਕਰ ਲਏ ਹੁੰਦੇ ਆ, ਤੇ ਦੈਨ ਯੂ ਟ੍ਰੇਡ ਅਕੋਰਡਿੰਗ ਟੂ ਉਸ ਹਿਸਾਬ ਨਾਲ ਉਹਨੂੰ ਫਿਰ ਟ੍ਰੇਡ ਕਰੀਦਾ। ਉਹ ਟਾਈਮਲੀ ਜਿੱਦਾਂ ਕੋਈ ਇਕਨੋਮਿਕ ਇਵੈਂਟ ਹੋਣ ਵਾਲਾ, ਕਿਸੇ ਕੰਟਰੀ ਦੀਆਂ ਕੋਈ ਫਿਗਰਸ ਰਿਲੀਜ਼ ਹੋਣ ਵਾਲੀਆਂ ਆ, ਜਾਂ ਯੂਰਪੀਅਨ ਮਾਰਕੀਟ ਓਪਨ ਹੋਣ ਵਾਲੀ ਆ, ਜਾਂ ਅਮਰੀਕਨ ਮਾਰਕੀਟ ਓਪਨ ਹੋਣ ਵਾਲੀ ਆ, ਇਹ ਥੋੜ੍ਹੇ ਜਿਹਾ ਟਾਈਮ ਹੁੰਦੇ ਆ ਜਦੋਂ ਮਾਰਕੀਟ ਕਾਫੀ ਵੋਲਟਾਈਲ ਹੁੰਦੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਆ ਜੀ, ਹੈਲੋ ਕੀਰਤੀ ਜੀ। SPFM, I haven't had a look actually. If it's trending, then there must be something coming. Dogecoin, obviously, Dogecoin, Twitter, Tesla, ਇਹ ਜਿਹੜੇ ਸਟਾਕ ਆ, ਇਦਾਂ ਦੇ ਸਟਾਕ ਆ ਐਟ ਦਾ ਮੂਮੈਂਟ ਕਿ ਇਹ ਬਹੁਤ ਜ਼ਿਆਦਾ ਹਾਈਪ ਦੇ ਵਿੱਚ ਆ ਹੁਣ, ਸਪੈਸ਼ਲੀ Dogecoin, ਬਿਕੋਜ਼ ਇੱਕ ਤਾਂ Dogecoin taken over the more bigger market value comparing to Shiba। ਦੂਜਾ ਜਿਹੜਾ ਈਲਨ ਮਸਕ ਆ, ਓਬਵੀਅਸਲੀ ਉਹਦੇ ਟਵਿੱਟਰ ਟੇਕ ਔਨ ਕਰਨਾ, ਤੇ ਰੀਸੈਂਟਲੀ ਜਿਹੜੇ ਉਹਦੇ ਨਵੇਂ ਹਿੰਟ ਦਿੱਤੇ ਆ ਕਿ ਟਵਿੱਟਰ ਕੈਨ ਯੂਜ਼ Dogecoin, ਸੋ ਉਹਦੇ ਨਾਲ Dogecoin ਕਾਫੀ ਵੋਲਟਾਈਲ ਹੋ ਸਕਦਾ ਤੇ ਕਾਫੀ ਵਧੀਆ ਰਿਜ਼ਲਟ ਦੇ ਸਕਦਾ ਲੌਂਗ ਟਰਮ ਦੇ ਵਿੱਚ। ਪਰ ਐਟਲੀਸਟ ਜੇ Dogecoin ਜਾਂ ਆਪਾਂ ਟਵਿੱਟਰ ਦਾ ਸਟਾਕ ਦੇਖਦੇ ਹਾਂ, ਜਾਂ ਹੋਰ ਵੀ ਟੈਸਲਾ ਦਾ ਸਟਾਕ ਦੇਖਦੇ ਹਾਂ, ਐਟਲੀਸਟ ਲੁੱਕ ਟੂਵਰਡਸ year 2 years ਮਾਰਕੀਟ। ਇਹ ਨਾ ਦੇਖੋ ਕਿ 1-2 ਮਹੀਨੇ ਜਾਂ 4 ਮਹੀਨੇ, ਘੱਟੋ ਘੱਟ ਸਾਲ 2 ਸਾਲ ਦੀ ਮਾਰਕੀਟ ਦੇਖੋ, ਦੈਨ ਯੂ ਵਿਲ ਗੈਟ ਰੀਅਲੀ ਗੁੱਡ ਰਿਜ਼ਲਟਸ ਆਊਟ ਆਫ ਆਲ ਦੈਟ। ਸੋ ਆਪਾਂ ਪਹਿਲਾਂ ਤਾਂ ਦੇਖਦੇ ਹਾਂ ਇਕਨੋਮਿਕ ਕੈਲੰਡਰ, then ਆਪਾਂ ਦੇਖਾਂਗੇ ਕੁਐਸਚਨਸ ਬਾਅਦ ਚੋਂ। ਸੋ ਆਹ ਵੀਕ ਕਾਫੀ ਜ਼ਿਆਦਾ ਬਹੁਤ ਵੱਡੇ ਇਵੈਂਟਸ ਨਾਲ ਭਰਿਆ ਹੋਇਆ ਆ ਸਾਰਾ ਵੀਕ ਹੀ। ਸੋ ਜੇ ਆਪਾਂ ਸ਼ੁਰੂ ਕਰੀਏ ਆਹ ਵੀਕ, ਸਾਰਿਆਂ ਨੂੰ ਪਹਿਲਾਂ ਤਾਂ ਕੱਲ ਨੂੰ ਮੰਡੇ ਇੰਗਲੈਂਡ ਦੇ GDP ਈਅਰ ਔਨ ਈਅਰ ਮੰਥ ਔਨ ਮੰਥ GDP ਫਿਗਰ ਆਉਣੀਆਂ ਆ, ਜਿਹੜੀਆਂ ਕਿ ਬਹੁਤ ਹੀ ਇੰਪੋਰਟੈਂਟ ਫਿਗਰਸ ਆ ਇੰਗਲੈਂਡ ਦੀਆਂ।
ਇਹਦੇ ਨਾਲ ਪਾਊਂਡ ਸਟਰੋਂਗ ਹੋ ਸਕਦਾ ਤੇ ਪਾਊਂਡ ਬੁਲਿਸ਼ ਵੀ ਹੋ ਸਕਦਾ ਤੇ ਬੇਰਿਸ਼ ਵੀ ਹੋ ਸਕਦਾ, ਡਿਪੈਂਡ ਕਰਦਾ ਕਿ ਫਿਗਰਸ ਕਿੰਨੀਆਂ ਹਿੱਟ ਹੁੰਦੀਆਂ ਤੇ ਕਿੰਨੀਆਂ ਮਿਸ ਹੁੰਦੀਆਂ। ਤੇ ਇਹਦੀ ਮੈਨੂਫੈਕਚਰਿੰਗ ਪ੍ਰੋਡਕਸ਼ਨ ਹੈ ਕੱਲ੍ਹ ਨੂੰ, ਸੋ ਦੈਟ ਵਿਲ ਬੀ ਅਨਦਰ ਕਹਿੰਦੇ ਹੁੰਦੇ ਆ ਅੱਗ ਤੇ ਘਿਓ। ਤੇ ਕਿਉਂਕਿ ਮੈਨੂਫੈਕਚਰਿੰਗ ਫਿਗਰਸ ਨਾਲ ਇੰਡਸਟਰੀਅਲ ਫਿਗਰਸ ਉਹਦੀਆਂ ਪਤਾ ਲੱਗਦੀਆਂ ਕਿ ਕੰਟਰੀ ਦੀਆਂ ਇੰਡਸਟਰੀਅਲ ਫਿਗਰਸ ਕਿੱਦਾਂ ਆ ਤੇ ਇੰਡਸਟਰੀ ਕਿੱਦਾਂ ਕਰ ਰਹੀ ਆ। ਸੋ ਉਹਦੇ ਨਾਲ ਪਾਊਂਡ, ਜੇ ਇਹ ਸਾਰੀਆਂ ਫਿਗਰਾਂ ਗ੍ਰੀਨ ਆਈਆਂ ਮੀਨਸ ਇਟ ਵਿਲ ਬੀ ਰੀਅਲੀ ਰੀਅਲੀ ਬੁਲਿਸ਼ ਫॉर द ਪਾਊਂਡ। ਪਰ ਜੇ ਫਿਗਰਾਂ ਰੈੱਡ ਆਈਆਂ ਮੇਨਲੀ GDPs, ਇਟ ਕੈਨ ਡਰੇਨ ਦ ਪਾਊਂਡ ਐਜ਼ ਵੈਲ ਟੁਮਾਰੋ। ਤਾਂ ਮੇਨਲੀ ਆਪਾਂ ਜਿਹੜੇ ਮੇਨ ਪੇਅਰ ਆ ਵੀ ਲੁਕਿੰਗ ਫਾਰਵਰਡ ਟੂ GDP, USD, ਯੂਰੋ, GBP, ਜਿਹੜੇ ਇਹ ਮੇਨ ਪੇਅਰਸ ਹੁੰਦੇ ਆ ਇਹ ਸਾਰਿਆਂ ਨੂੰ ਜ਼ਿਆਦਾ ਇਫੈਕਟ ਪਾਉਂਦੇ ਆ ਮਾਰਕੀਟ ਨੂੰ। ਤੇ ਟਿਊਜ਼ਡੇ ਹੈਗੀ ਆ ਐਵਰੇਜ ਅਰਨਿੰਗ ਇੰਡੈਕਸ ਆ UK ਦਾ ਹੀ, ਤੇ ਕਲੇਮੈਂਟ ਕਾਊਂਟ ਚੇਂਜ ਆ ਇਹ ਵੀ UK ਦਾ ਹੀ ਆ। ਸੋ ਜੌਬ ਫਿਗਰਾਂ ਵਗੈਰਾ ਸਾਰਾ ਹੀ ਜੋ ਉਹਨਾਂ ਦਾ ਅਰਨਿੰਗ ਇੰਡੈਕਸ ਆ, ਇਟ ਡਜ਼ਨਟ ਇਫੈਕਟ ਮਚ, ਪਰ ਜੇ ਬਹੁਤ ਜ਼ਿਆਦਾ ਫਿਗਰਾਂ ਦੇ ਵਿੱਚ ਡਿਫਰੈਂਸ ਆ ਇਟ ਵਿਲ ਇਫੈਕਟ ਦ ਪਾਊਂਡ। ਬਹੁਤ ਜ਼ਿਆਦਾ ਕਲੇਮੈਂਟ ਆਏ ਟੈਕਸ ਕ੍ਰੈਡਿਟ ਦੇ ਜਾਂ ਕਿੱਦਾਂ, ਇਹਦਾ ਮਤਲਬ UK ਦੇ ਵਿੱਚ ਜੌਬ ਗਰੋਥ ਘਟ ਗਈ ਆ। ਸੋ ਦੈਟ ਵਿਲ ਇਫੈਕਟ ਅ ਲੋਟ ਇਨ ਦ ਪਾਊਂਡ। ਸੇਮ ਡੇ ਟਿਊਜ਼ਡੇ ਜਰਮਨ ਦਾ ਇਕਨੋਮਿਕ ਸੈਂਟੀਮੈਂਟ ਹੀ ਆ ਅਪ੍ਰੈਲ ਦਾ, ਇਟ ਡਜ਼ਨਟ ਇਫੈਕਟ ਮਚ। ਪਰ ਜਿਹੜਾ USA ਦਾ ਆ ਕੋਰ CPI ਮੰਥ ਔਨ ਮੰਥ 10:30 ਵਜੇ ਟਿਊਜ਼ਡੇ ਆ ਦੁਪਹਿਰ ਨੂੰ UK ਦੇ ਹਿਸਾਬ ਨਾਲ। ਸੋ ਦੈਟ ਵਿਲ ਬੀ ਸਮਥਿੰਗ ਬਿਗ ਟੂ ਵਾਚ। ਸੋ ਟਿਊਜ਼ਡੇ UK ਦਾ ਐਵਰੇਜ ਅਰਨਿੰਗ ਇੰਡੈਕਸ ਤੇ ਕਲੇਮੈਂਟ ਕਾਊਂਟ ਤੇ ਜਿਹੜਾ ਕੋਰ CPI ਇਵੈਂਟ ਆ ਟਿਊਜ਼ਡੇ, ਦੋ ਬਹੁਤ ਵਾਚ ਕਰਨ ਵਾਲੇ ਆ। ਸੋ ਮੰਡੇ ਐਂਡ ਟਿਊਜ਼ਡੇ UK ਦੇ ਨਾਂ ਤੇ ਆ। ਸੋ ਜਿੰਨੇ ਵੀ GB ਪੇਅਰਸ ਆ USD ਪੇਅਰਸ ਆ ਦੇ ਵਿਲ ਬੀ ਰੀਅਲੀ ਗੁੱਡ ਟੂ ਵਾਚ ਦੋ ਦਿਨ, ਸਪੈਸ਼ਲੀ GBP ਐਂਡ USD। ਵੈਨਸਡੇ ਹੈਗਾ ਆ ਨਿਊਜ਼ੀਲੈਂਡ ਦਾ ਇੰਟਰਸਟ ਰੇਟ ਡਿਸੀਜਨ ਆਉਣਾ ਆ, ਰੇਟ ਸਟੇਟਮੈਂਟ ਆਉਣੀ ਨਿਊਜ਼ੀਲੈਂਡ ਦੀ 2 ਵਜੇ 3 ਵਜੇ, ਜਦੋਂ ਸਵੇਰ ਨੂੰ ਸੁੱਤੇ ਉੱਠਣ ਤੋਂ ਪਹਿਲਾਂ ਹੀ ਬੇਸਿਕਲੀ UK ਦੇ ਹਿਸਾਬ ਨਾਲ। ਤੇ ਇੰਗਲੈਂਡ ਦੇ ਵਿੱਚ CPI ਸਾਡਾ ਆਉਣਾ ਆ ਇੰਡੈਕਸ ਈਅਰ ਔਨ ਈਅਰ, USD ਦਾ PPI ਇਵੈਂਟ ਹੋਣਾ ਆ। ਸੋ ਦੈਟਸ ਸਮਥਿੰਗ ਟੂ ਵਾਚਫੁਲ ਐਜ਼ ਵੈਲ। ਸੋ ਗੋਲਡ ਤੇ US ਡਾਲਰ ਪੇਅਰਸ ਕਾਫੀ ਇਫੈਕਟ ਹੁੰਦੇ ਆ। ਤੇ ਵੈਡਨਸਡੇ ਬਹੁਤ ਬਿਜ਼ੀ ਆ ਸਾਰਾ ਦਿਨ ਮਾਰਕੀਟ। ਸੋ ਵੈਡਨਸਡੇ ਟਰਾਈ ਕਰਿਓ ਜੇ ਸਾਡੇ ਕੋਲ ਟਾਈਮ ਫ੍ਰੀ ਰਵੇ। ਕੈਨੇਡਾ ਦੀ ਜਿਹੜੀ ਆ ਮੋਨਿਟਰੀ ਪਾਲਿਸੀ ਰਿਪੋਰਟ ਆਉਣੀ ਆ ਤੇ ਉਹਨਾਂ ਦਾ ਇੰਟਰਸਟ ਰੇਟ ਡਿਸੀਜਨ ਵੀ ਆਉਣਾ ਆ ਕੈਨੇਡਾ ਦਾ। ਸੋ ਉਹਨਾਂ ਦਾ ਆਲਰੇਡੀ ਜਿਹੜਾ ਇੰਟਰਸਟ ਰੇਟ 1% ਆ, ਸੋ ਇਟ ਵਿਲ ਬੀ ਰੀਅਲੀ ਰੀਅਲੀ ਬਿਗ ਟੂ ਵਾਚ। ਸੌਰੀ ਦੇਰ ਇਜ਼ ਇੰਟਰਸਟ ਆਲਰੇਡੀ 0.50 ਆ, ਪਰ ਉਹਨਾਂ ਦਾ ਫੋਰਕਾਸਟ ਜਿਹੜਾ ਆ 1% ਹੈ ਇੰਟਰਸਟ। ਜੇ 1% ਇੰਟਰਸਟ ਹੋਇਆ ਦੈਟ ਕੈਨ ਬੀ ਰੀਅਲੀ ਗੁੱਡ ਫॉर ਡਾਲਰ। ਸੋ ਇਟ ਆਲ ਡਿਪੈਂਡ ਔਨ ਵਾਟ ਕਿ ਕਿੱਦਾਂ ਇਵੈਂਟਸ ਹੁੰਦੇ ਆ। ਸੋ ਵੈਡਨਸਡੇ ਬਹੁਤ ਇੰਪੋਰਟੈਂਟ ਹੈ। ਵੈਡਨਸਡੇ ਨਿਊਜ਼ੀਲੈਂਡ ਡਾਲਰ, ਪਾਊਂਡ won't be very much volatile, ਪਰ US ਡਾਲਰ, ਕੈਨੇਡੀਅਨ ਡਾਲਰ ਬਹੁਤ ਜ਼ਿਆਦਾ ਵੋਲੇਟਾਈਲ ਹੋ ਗਏ। ਤੇ ਵੈਡਨਸਡੇ ਨੂੰ ਕਰੂਡ ਆਇਲ ਇਨਵੈਂਟਰੀਜ਼ ਆਉਣੀਆਂ ਆ। ਸੋ ਕਰੂਡ ਆਇਲ ਇਨਵੈਂਟਰੀਜ਼ ਵਿਲ ਡਿਸਾਈਡ ਡੈਫੀਨੇਟਲੀ ਇਹਦੀ ਫਿਊਲ ਦੀ ਪ੍ਰਾਈਸ। ਪਰ ਮੇਰੇ ਹਿਸਾਬ ਨਾਲ ਹਲੇ ਫਿਊਲ ਥੋੜਾ ਜਿਹਾ ਹਿੱਟ ਲੱਗ ਸਕਦਾ ਹੈ ਜੇ ਇਹਨੂੰ ਪ੍ਰੈਸ਼ਰ ਇਹਦੇ ਬਣਿਆ ਰਿਹਾ ਜਿੱਦਾਂ ਲਾਸਟ ਵੀਕ ਸੀਗਾ। ਸੋ ਇਟ ਕੈਨ ਓਪਨ ਲੋਅਰ, ਪਰ ਜੇ ਨਹੀਂ ਪ੍ਰੈਸ਼ਰ ਰਿਹਾ ਤਾਂ ਓਬਵੀਅਸਲੀ it will be all dependent on demand and supply. ਸੋ ਵੈਡਨਸਡੇ ਮੇਨਲੀ ਪ੍ਰਾਈਸ ਆ ਡਿਸਾਈਡ ਹੋ ਗਿਆ ਕਿ ਜੇ ਜਿਹੜੀ ਉਹਨਾਂ ਦੀ ਇਨਵੈਂਟਰੀਜ਼ ਆ ਘਟ ਗਈਆਂ ਜਾਂ ਵੱਧ ਗਈਆਂ। ਜੇ ਵੱਧ ਗਈਆਂ ਮੀਨਸ ਦੇਰ ਇਜ਼ ਲੈਸ ਡਿਮਾਂਡ, ਜੇ ਇਨਵੈਂਟਰੀਜ਼ ਘਟ ਗਈਆਂ ਮੀਨਸ ਦੇਰ ਇਜ਼ ਮੋਰ ਡਿਮਾਂਡ, ਸੋ ਪ੍ਰਾਈਸਿਸ ਵਿਲ ਬੀ ਹਾਇਰ। ਜੇ ਇਨਵੈਂਟਰੀਆਂ ਵੱਧ ਗਈਆਂ ਮੀਨਸ ਪ੍ਰਾਈਸਿਸ ਵਿਲ ਬੀ ਲੋਅਰ ਕਿ ਇੱਥੇ ਡਿਮਾਂਡ ਹੈ ਨਹੀਂ ਫਿਊਲ ਦੀ। ਸੋ Canadians and USD and fuel and dollar and New Zealand dollar ਇਹ ਸਾਰੇ ਵੈਡਨਸਡੇ ਬੁਲਿਸ਼ ਬੇਰਿਸ਼ ਸਾਰਾ ਦਿਨ ਇਹਨਾਂ 'ਚ ਮੂਵਮੈਂਟ ਹੋਏਗੀ ਐਕਚੁਅਲੀ। ਸੋ ਵੈਨ ਯੂਰਪੀਅਨ ਮਾਰਕੀਟ ਓਪਨ ਉਦੋਂ ਆਪਾਂ ਨੂੰ ਨਿਊਜ਼ੀਲੈਂਡ ਡਾਲਰ ਦੀ ਐਕਚੁਅਲੀ ਮੂਵਮੈਂਟ ਪਤਾ ਲੱਗੂਗੀ ਸਵੇਰ ਨੂੰ। ਸੋ ਥਰਸਡੇ ਕਾਫੀ ਛੁੱਟੀਆਂ ਆ। ਥਰਸਡੇ 9 ਵਜੇ ਦੀ ਮਾਰਕੀਟ ਬੰਦ ਆ, ਇੰਡੀਆ ਦੀ ਮਾਰਕੀਟ ਵੀ ਬੰਦ ਆ, ਸਵੀਡਨ ਦੀ ਮਾਰਕੀਟ ਵੀ ਬੰਦ ਆ। ਪਰ ਫੇਰ ਵੀ ਥਰਸਡੇ ਨੂੰ ਯੂਰਪੀਅਨ ਫੈਸਿਲਿਟੀ ਰੇਟ ਆਉਣਾ ਆ, ਮਾਰਜਨਲ ਲੈਂਡਿੰਗ ਫੈਸਿਲਿਟੀ ਆਉਣੀ ਆ, ਇੰਟਰਸਟ ਰੇਟ ਡਿਸੀਜਨ ਹੋਣਾ ਆ। ਸੋ ਜਿਹੜਾ ਕਿ ਬਹੁਤ ਵੱਡਾ ਹੋਏਗਾ ਯੂਰਪ ਦੇ ਲਈ। ਤੇ ਦਿਸ ਇਜ਼ ਵੈਰੀ ਵੈਰੀ ਮਚ ਵਾਚਫੁਲ ਨੈਕਸਟ ਵੀਕ। ਬਹੁਤ ਵੱਡੀਆਂ ਚੀਜ਼ਾਂ ਨੇ। ਫਿਰ ਅਮਰੀਕਾ ਦਾ ਜੋਬਲੈਸ ਕਲੇਮ ਆਉਣੇ ਆ। ਕੋਰ ਰਿਟੇਲ ਸੇਲਸ ਮੰਥ ਔਨ ਮੰਥ ਹੋਣੀਆਂ ਆ। ਰਿਟੇਲ ਸੇਲਸ ਮੰਥ ਔਨ ਮੰਥ ਹੋਣੀਆਂ ਆ। ਐਂਡ ਯੂਰਪੀਅਨ ਪ੍ਰੈਸ ਕਾਨਫਰੰਸ ਹੈ 1:30 ਵਜੇ UK ਦੇ ਹਿਸਾਬ ਨਾਲ। ਸੋ
Thursday it will be huge. ਤੇ ਨੈਕਸਟ ਵੀਕ ਈਸਟਰ ਆ, ਸੋ ਗੁੱਡ ਫਰਾਈਡੇ ਆ, ਸੋ 4 ਦਿਨ ਦੀ ਮਾਰਕੀਟ ਆ, ਸੋ ਆਪਾਂ ਨੂੰ ਲੌਂਗ ਵੀਕਐਂਡ ਛੁੱਟੀ ਹੋਣੀ ਆ, ਮੰਡੇ ਵੀ ਛੁੱਟੀ ਹੋਣੀ ਆ ਮਾਰਕੀਟਾਂ ਨੂੰ। ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਮਾਰਕੀਟਾਂ ਨਹੀਂ ਓਪਨ ਹੁੰਦੀਆਂ, ਸੋ ਸਪੈਸ਼ਲੀ ਗੁੱਡ ਫਰਾਈਡੇ ਤਾਂ ਬੰਦ ਹੁੰਦਾ ਹੀ ਹੁੰਦਾ ਆ। ਸੋ ਆਲ ਅਰਾਊਂਡ ਦ ਵਰਲਡ ਮਾਰਕੀਟਸ ਵਿਲ ਬੀ ਕਲੋਜ਼ ਫਰਾਈਡੇ, ਸੈਚਰਡੇ ਸੰਡੇ ਤੇ ਮੰਡੇ ਵੀ ਹੋ ਸਕਦੀ ਹੈ ਮਾਰਕੀਟ ਬੰਦ ਹੋਵੇ। ਆਪਾਂ ਐਕਚੁਅਲੀ ਚੈੱਕ ਕੇ ਕਰ ਲੈਂਦੇ ਹਾਂ ਹੁਣੇ ਨੈਕਸਟ ਵੀਕ। ਮੰਡੇ 18 ਅਪ੍ਰੈਲ ਜਾਂ ਮੰਡੇ ਵੀ ਬੰਦ ਆ ਮਾਰਕੀਟ, ਇੱਕ ਸਿਰਫ ਚਾਈਨਾ ਦੀ ਮਾਰਕੀਟ, ਉਹ ਵੀ ਸ਼ਾਮ ਨੂੰ ਖੁੱਲਣੀ ਆ ਸਾਡੇ ਹਿਸਾਬ ਨਾਲ ਇੱਥੇ ਦੇ। ਸੋ ਯਾ ਆਲ ਡੇ, ਸੋ ਵੀਕ ਵੀ ਓਨਲੀ ਹੈਵਿੰਗ 4 ਡੇ ਵੀਕ, ਤੇ 4 ਡੇ ਇਦਾਂ ਹੋਣੇ ਆ ਕਿ ਜਿੱਦਾਂ ਪੂਰੇ 4 ਮਹੀਨੇ ਦਾ ਟ੍ਰੇਡ ਕਰਨਾ ਹੈ ਆਪਾਂ। ਸੋ ਦਿਸ ਵੀਕ ਵਿਲ ਬੀ ਗੋਇੰਗ ਟੂ ਬੀ ਹਿਊਜ, ਮੈਸਿਵ, ਐਂਡ ਬੀ ਰੈਡੀ ਟੂ ਅਰਨ ਮਨੀ। ਦੈਟਸ ਦ ਓਨਲੀ ਥਿੰਗ ਆਈ ਕੁਡ ਸੇ। ਬਹੁਤ ਜ਼ਿਆਦਾ, ਸਪੈਸ਼ਲੀ ਵੈਨਸਡੇ ਤੇ ਥਰਸਡੇ ਬਹੁਤ ਜ਼ਿਆਦਾ ਮੂਵਮੈਂਟ ਆਉਣੀ ਆ। ਕੱਲ ਨੂੰ ਵੀ ਪਾਉਂਡ ਦੀ ਬਹੁਤ ਜ਼ਿਆਦਾ ਮੂਵਮੈਂਟ ਆ ਸਕਦੀ ਆ, ਤੇ ਪਰਸੋਂ ਨੂੰ ਵੀ ਪਾਉਂਡ ਦੀ ਬਹੁਤ ਜ਼ਿਆਦਾ ਮੂਵਮੈਂਟ ਆਣੀ ਆਊਗੀ, ਪਰ ਦੇਰ ਵਿਲ ਬੀ ਸਮ ਮੂਵਮੈਂਟ। ਸੋ ਟਿਊਜ਼ਡੇ ਵਿਲ ਬੀ ਲਿਟਲ ਬਿਟ calm. Monday, Wednesday, and Thursday will be really watchful. That's all I can see so far from the economic event. So market will be really volatile next week. I don't have a knowledge, I want to learn. ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ ਕਿ ਮੈਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਹੋਈਆਂ ਮਾਰਕੀਟ ਬਾਰੇ। ਸੋ ਜੇ ਤੁਸੀਂ ਲਰਨ ਕਰਨਾ ਚਾਹੁੰਦੇ ਆ, ਪਲੀਜ਼ ਵਾਚ ਦੋਸ ਵੀਡੀਓਜ਼ YouTube ਤੇ ਜਾ ਕੇ, ਵਾਚ ਥਰੂ ਦ ਪਲੇਲਿਸਟ। ਨੋਰਮਲ ਵੀ ਜਦੋਂ ਮਾਰਕੀਟ ਦੀਆਂ ਅਸੀਂ ਲਾਈਵ ਵੀ ਗੱਲਾਂ ਕਰੀਦੀਆਂ, ਸੋ ਵਾਚ ਦੈਮ ਐਜ਼ ਵੈਲ, ਕਿਉਂਕਿ ਤੁਹਾਨੂੰ ਇਹਦੀ ਅੰਡਰਸਟੈਂਡਿੰਗ ਕਰਨੀ ਮਾਰਕੀਟ ਦੀ ਬਹੁਤ ਜ਼ਰੂਰੀ ਹੁੰਦੀ ਆ। ਮਾਰਕੀਟ ਦੇ ਵਿੱਚ ਇਕਨੋਮਿਕ ਇਵੈਂਟਸ ਕੀ ਹੁੰਦੇ ਆ, ਮਾਰਕੀਟ ਮੂਵ ਕਿੱਦਾਂ ਹੁੰਦੀ ਆ, ਬੇਰਿਸ਼ ਕੀ ਹੁੰਦਾ, ਬੁਲਿਸ਼ ਕੀ ਹੁੰਦਾ ਆ, ਮੋਮੈਂਟਮ, ਇਦਾਂ ਦੀਆਂ ਚੀਜ਼ਾਂ। ਤੇ ਜਿੱਦਾਂ ਹੁਣ ਇਦਾਂ ਦੀ ਆਹ ਇਵੈਂਟ ਆਉਂਦੇ ਆ ਜਿਹੜੇ ਮੇਨਲੀ ਡਿਪਸ ਆਉਂਦੀਆਂ ਮਾਰਕੀਟ ਦੇ ਵਿੱਚ, ਸੋ ਬੈਸਟ ਦ ਬੈਸਟ ਟਾਈਮ ਟੂ ਇਨਵੈਸਟ। 2-3 ਵੈਬਸਾਈਟਾਂ ਆ, finviz.com, benzinga.com, tipranks.com, ਜਿਹੜੀਆਂ ਮੈਂ ਬਾਰ-ਬਾਰ ਮੈਂਸ਼ਨ ਕੀਤੀਆਂ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ। ਇਹ ਬਹੁਤ ਵਧੀਆ ਇਨਫੋਰਮੇਸ਼ਨ ਦਿੰਦੀਆਂ ਮਾਰਕੀਟ ਬਾਰੇ, ਕ੍ਰਿਪਟੋ ਮਾਰਕੀਟ ਬਾਰੇ। ਨਾਓ ਜਿੰਨੀਆਂ ਵੀ ਸਟਾਕ ਦੀਆਂ ਵੈਬਸਾਈਟਾਂ ਸੀਗੀਆਂ, ਸਾਰੀਆਂ ਹੀ ਕ੍ਰਿਪਟੋ ਦੇ ਬਾਰੇ ਵੀ ਬਹੁਤ ਵਧੀਆ ਐਨਲਿਸਟ ਹੈ ਉੱਥੇ। ਸੋ ਦੇ ਆਲ ਗਿਵ ਕੁਆਇਟ ਲੋਟ ਆਫ ਡਿਟੇਲਸ। So it will be good to watch all these 3 websites and keep an eye on them as well. Dogecoin, we all waiting, to be honest. Dogecoin ਤਾਂ ਇਦਾਂ ਦੀ ਚੀਜ਼ ਆ, ਹੁਣ at the moment it will become a gold soon. ਸੋ Dogecoin ਜਿਹੜਾ ਆ ਬਹੁਤ ਵਧੀਆ ਹੋਏਗਾ ਲੌਂਗ ਟਰਮ ਦੇ ਵਿੱਚ। ਜੇ ਐਟਲੀਸਟ 2 ਜਾਂ 3 ਸਾਲ ਤੁਸੀਂ ਹੋਲਡ ਕਰ ਸਕਦੇ ਨਾ ਹੁਣ Dogecoin ਬਾਏ ਕਰਕੇ, you will never see Dogecoin at this price back. ICP, hit and miss. I won't take a risk with ICP. I would rather invest in Dogecoin and Shiba rather than ICP. So that's what I can say. ਅਮ੍ਰਿਤਪਾਲ, ਇਕਨੋਮਿਕ ਇਵੈਂਟਸ ਹੁੰਦੇ ਆ, ਜੇ ਤੁਸੀਂ investing.com ਤੇ ਜਾਓਗੇ, ਜਿਹੜੇ ਮੈਂ ਬਾਰ-ਬਾਰ ਪਹਿਲਾਂ ਵੀ ਵੀਡੀਓ ਦੱਸਦਾ ਰਹਿੰਦਾ ਆ, ਉੱਥੇ ਇਵੈਂਟ ਹੁੰਦਾ ਆ। ਉਸ ਇਵੈਂਟ ਦੇ ਅੰਡਰ ਜਦੋਂ ਤੁਸੀਂ ਕਲਿੱਕ ਕਰਦੇ ਹੋ ਉਸ ਦਿਨ ਦਾ, ਉਹਦੇ ਤੇ ਜਦੋਂ ਉਹ ਐਗਜ਼ੈਕਟ ਟਾਈਮ ਦੇ ਉੱਤੇ ਉਹ ਫਿਗਰ ਸਾਰੀਆਂ ਹੀ ਉਹ ਸਾਰੀਆਂ ਫਿਗਰਸ ਆ ਜਾਂਦੀਆਂ ਕਿ ਇਹ ਹਿੱਟ ਆ ਜਾਂ ਮਿਸ ਆ, ਮਾਈਨਸ ਆ ਜਾਂ ਪੋਜ਼ਿਟਿਵ ਆ ਜਾਂ ਨੈਗੇਟਿਵ ਆ। ਸੋ ਤੁਹਾਨੂੰ ਇਹ ਦੇਖਣਾ ਪੈਂਦਾ ਕਿ ਜਿਹੜਾ ਇਵੈਂਟ ਹੈਗਾ ਆ, ਜਿਹੜੇ ਤੁਸੀਂ ਵਾਚਫੁਲ ਆ, ਉਸ ਇਵੈਂਟ ਨਾਲ ਰਿਲੇਟਡ ਕਿਹੜੀਆਂ ਪੇਅਰਸ ਆ। ਜੇ USA ਦਾ ਇਵੈਂਟ ਆ, ਨੋਰਮਲੀ ਉਹਦੇ ਨਾਲ US ਡਾਲਰ ਨਾਲ ਰਿਲੇਟਡ ਜਿੰਨੀਆਂ ਵੀ ਪੇਅਰਸ ਹੁੰਦੀਆਂ ਉਹ ਇਫੈਕਟ ਹੁੰਦੀਆਂ ਆ। ਜੇ ਇੰਗਲੈਂਡ ਦਾ ਇਵੈਂਟ ਆ, ਇੰਗਲੈਂਡ ਦੀਆਂ ਪੇਅਰਸ ਇਫੈਕਟ ਹੁੰਦੀਆਂ। ਜੇ ਯੂਰਪ ਦਾ ਇਵੈਂਟ ਹੈ, ਯੂਰਪ ਦੀਆਂ ਪੇਅਰਸ ਇਫੈਕਟ ਹੁੰਦੀਆਂ। ਇਹ ਹਰੇਕ ਕੰਟਰੀ ਦੀ ਪੇਅਰ ਇਫੈਕਟ ਹੁੰਦੀ ਹੈ ਜੇ ਉਸ ਕੰਟਰੀ ਦਾ ਕੋਈ ਵੱਡਾ ਇਕਨੋਮਿਕ ਇਵੈਂਟ ਆ। ਸੋ ਸਪੈਸ਼ਲੀ ਨਿਊਜ਼ੀਲੈਂਡ ਦਾ ਇਕਨੋਮਿਕ ਇਵੈਂਟ ਆ, ਇੰਟਰਸਟ ਰੇਟ ਡਿਸੀਜਨ ਆਉਣਾ, ਸੋ ਇਟ ਵਿਲ ਇਫੈਕਟ ਨਿਊਜ਼ੀਲੈਂਡ ਡਾਲਰ ਐਜ਼ ਵੈਲ, ਡੈਫੀਨਿਟਲੀ। Crash coming, I would say yes. Kਦੋਂ, it's very hard to tell, but it will be the massive crash coming. It will be the massive crash, ਕਿਉਂਕਿ ਜਿੱਥੇ ਤੱਕ ਮੈਨੂੰ, ਮੈਂ ਦੇਖਦਾ ਮਾਰਕੀਟ ਨੂੰ, ਜਾਂ ਜਿੱਥੇ ਤੱਕ ਮੈਨੂੰ ਅੰਡਰਸਟੈਂਡਿੰਗ ਹੈ ਮਾਰਕੀਟ ਦੀ ਹੁਣ ਤੱਕ, only thing I can say is market might be never be able to recover quickly now from this hit, ਕਿਉਂਕਿ ਇਨਫਲੇਸ਼ਨ ਇੰਨੀ ਜ਼ਿਆਦਾ, ਬਹੁਤ ਜ਼ਿਆਦਾ ਵਰਸਟ ਹੋਈ ਜਾ ਰਹੀ ਹੈ all around the world. ਆਪਾਂ ਇਕੱਲੇ ਸਫਰ ਨਹੀਂ ਕਰ ਰਹੇ, ਜਾਂ ਆਪਾਂ ਇਹਨਾਂ ਕੰਟਰੀਆਂ 'ਚ ਬੈਠੇ ਆ, ਇੰਗਲੈਂਡ, ਅਮਰੀਕਾ, USA, ਸੌਰੀ ਕੈਨੇਡਾ, ਜਾਂ ਹੋਰ ਵੀ ਈਵਨ ਜਿਹੜੀਆਂ ਏਸ਼ੀਅਨ ਕੰਟਰੀਆਂ ਆ ਜਿੱਥੇ ਬਹੁਤ ਇਨਕਮ ਲੈਵਲ ਬਹੁਤ ਜ਼ਿਆਦਾ ਲੋ ਆ, ਉੱਥੇ ਤਾਂ ਇਨਫਲੇਸ਼ਨ ਇੰਨੀ ਬੈਡਲੀ ਹਿੱਟ ਕਰ ਰਹੀ ਆ, ਭੁੱਲੇ ਜਾਓ ਕਿ what will happen in next 6 months.
ਤੇ ਸਪੈਸ਼ਲੀ ਅਮਰੀਕਾ ਦੇ ਵਿੱਚ USA, ਕੈਨੇਡਾ, England, Europe, England and Europe are going to be the worst suffering countries in the future, especially coming next few months. Inflation ਦੇ ਨਾਲ even USA, England and Europe, ਇਹ ਤਿੰਨ ਜਿਹੜੇ continent ਆ, they will definitely suffer very long term from inflation. This inflation, ਇਹ ਸਿਰਫ ਇਨਫਲੇਸ਼ਨ ਉਹ ਨਹੀਂ ਹੈਗੀ ਜਿਹੜੀ ਫਿਊਲ ਦੀ, એનર્ਜੀ ਦੀ ਜਾਂ ਕਿੱਦਾਂ ਵੀ ਆ। ਇਹ ਇਨਫਲੇਸ਼ਨ ਜਿਹੜੀ ਆ, ਇਹਨਾਂ ਦੇ ਜਿਹੜੇ ਰਸ਼ੀਆ ਦੇ ਉੱਤੇ ਬੈਨ ਲਾਏ ਆ, ਉਹਨਾਂ ਦੇ ਨਾਲ ਇਹਨਾਂ ਕੰਟਰੀਆਂ ਨੇ ਵੀ ਬਹੁਤ ਸਫਰ ਕਰਨਾ ਆ। ਜੋ ਇਹਨਾਂ ਦੀ ਡਿਮਾਂਡ ਆ, ਸਪਲਾਈ ਜ਼ਿਆਦਾ ਹੋ ਜਾਣੀ, ਓਬਵੀਅਸਲੀ ਇਹਨਾਂ ਨੇ ਟਰਾਈ ਕਰਨੀ ਕਿ ਲੋਕੀ ਪੈਸਾ ਨਾ ਸਪੈਂਡ ਕਰਨ, ਪਰ ਲੋਕਾਂ ਕੋਲ ਪੈਸਾ ਹੈ ਹੀ ਨਹੀਂ, ਸਪੈਂਡ ਵੀ ਲੋਕਾਂ ਨੇ ਕਿੱਥੋਂ ਕਰਨਾ ਆ। ਸੋ ਦੇ ਜਿਹੜੇ ਇੰਟਰਸਟ ਰੇਟ ਇਨਕਰੀਜ਼ ਹੁੰਦੇ ਆ, ਦੇ ਨੋਟ ਗੋਇੰਗ ਟੂ ਮੇਕ ਮੇਜਰ ਡਿਫਰੈਂਸ ਇਨ ਪੀਪਲ ਸੇਵਿੰਗਸ ਜਾਂ ਬੈਂਕਾਂ ਦੀ ਬੈਲੈਂਸ ਸ਼ੀਟ ਦੇ ਵਿੱਚ। ਇੱਕ ਹੋਰ ਇੰਪੋਰਟੈਂਟ ਬਿਫੋਰ ਆਈ ਫੋਰਗੇਟ, ਇਸ ਵੀਕ ਜਿਹੜੇ ਆ ਬੈਂਕਾਂ ਦੀਆਂ ਅਰਨਿੰਗਸ ਤੋਂ ਸਟਾਰਟ ਹੋ ਜਾਣਾ। ਸੋ ਬਹੁਤ ਸਾਰੀਆਂ ਕੰਪਨੀਆਂ ਦੀਆਂ ਅਰਨਿੰਗਸ ਵੀ ਸਟਾਰਟ ਹੋ ਜਾਣੀਆਂ ਇਸ ਵੀਕ ਤੋਂ। ਸੋ ਦੇ ਵਿਲ ਬੀ ਵਾਚਫੁਲ ਐਜ਼ ਵੈਲ। ਜਿਹੜੀਆਂ ਵੀ ਬੈਂਕਾਂ ਆ, ਆਈ ਐਕਸਪੈਕਟ ਬੈਂਕਿੰਗ ਸਟਾਕ ਟੂ ਕ੍ਰੈਸ਼। ਜਿਹੜੀਆਂ ਮੇਨ ਬੈਂਕਾਂ ਆ, ਮੇਰੇ ਹਿਸਾਬ ਨਾਲ ਜਿੰਨੀਆਂ ਵੀ ਬੈਂਕਾਂ ਦੀਆਂ ਅਰਨਿੰਗਸ ਆਉਣੀਆਂ ਆ 1-2 ਵੀਕਾਂ, ਹੁਣ 3 ਵੀਕਾਂ, the reason I'm expecting them to be crashed because ਇਹਨਾਂ ਦੀਆਂ ਬੈਲੈਂਸ ਸ਼ੀਟਾਂ ਦੇ ਵਿੱਚ ਬਹੁਤ ਜ਼ਿਆਦਾ ਸੱਟ ਲੱਗੀ ਹੋਈ ਆ ਰਸ਼ੀਆ ਤੇ ਯੂਕਰੇਨ ਦੀ ਵਾਰ ਨਾਲ। ਤੇ ਸਪੈਸ਼ਲੀ ਜਿਹੜੇ ਇਹਨਾਂ ਦੇ ਉੱਤੇ ਬੈਨ ਲੱਗੇ ਆ ਕਿ ਦੇ ਕਾਂਟ ਡੀਲ ਵਿਦ ਰਸ਼ੀਆ, ਐਂਡ ਰਸ਼ੀਆ ਇਜ਼ ਦ ਬਿਗੇਸਟ ਡੀਲਰ ਆਫ ਡਾਲਰ, ਤੇ ਬਹੁਤ ਜ਼ਿਆਦਾ ਇੰਪੋਰਟ ਐਕਸਪੋਰਟ ਕਰਦੇ ਆ ਰਸ਼ੀਆ। ਸੋ ਜਿੰਨੀਆਂ ਵੀ ਪਾਬੰਦੀਆਂ ਲੱਗੀਆਂ, ਇਹਦੇ ਨਾਲ ਬੈਂਕਾਂ ਦੀਆਂ ਬੈਲੈਂਸ ਸ਼ੀਟਾਂ ਬਹੁਤ ਬੈਡਲੀ ਹਿੱਟ ਹੋਣੀਆਂ ਆ। ਇਟ ਵਿਲ ਬੀ ਗੁੱਡ ਟੂ ਬਾਏ ਦ ਡਿਪ, ਕਿਉਂਕਿ ਇਹ ਬੈਲੈਂਸ ਸ਼ੀਟਾਂ ਬਹੁਤ ਲੌਂਗ ਟਰਮ ਤਾਂ ਹਿੱਟ ਨਹੀਂ ਰਹਿਣੀਆਂ, ਪਰ ਇਟ ਵਿਲ ਬੀ, ਕਿਉਂਕਿ ਇੰਟਰਸਟ ਰੇਟ ਵੱਧ ਰਹੇ ਆ। ਸੋ ਲੋਕਲ ਜਿਹੜੀਆਂ ਬੈਲੈਂਸ ਸ਼ੀਟਾਂ ਆ, ਲੋਕਲ ਪੈਸੇ ਦੇ ਨਾਲ ਕਾਫੀ ਵਧਣ ਲੱਗ ਪਣੀਆਂ ਅਗਲੇ 2-4 ਮਹੀਨੇ ਤੱਕ। ਸੋ ਜੇ ਬੈਂਕਾਂ ਦਾ ਸਟਾਕ ਕ੍ਰੈਸ਼ ਹੁੰਦਾ ਆ, I would only thing I would suggest is if you are in a profit in banking stock, ਜੇ ਤੁਸੀਂ recently ਮੇਰੇ ਵਾਂਗੂ ਇਨਵੈਸਟ ਕੀਤਾ ਬੈਂਕਾਂ ਦੇ ਵਿੱਚ, I would suggest you to take profit Monday, Tuesday, ਜਦੋਂ ਵੀ ਬੈਂਕਾਂ ਦਾ ਆਪਣੀ earnings ਆਉਣ ਲੱਗ ਪੈਣੀਆਂ ਆ। So then we see the next step banking stock ਦਾ ਸਾਰਾ ਹੀ, ਜਦੋਂ actually ਸਾਰਿਆਂ ਦੀ earnings ਆ ਗਈਆਂ, ਤੇ then we see we buy the dips. So this is what my plan is. So I'm going to sell every single banking stock ਜਿਹਦੇ ਚ ਮੇਰਾ profit ਆ, and then I'm going to rebuy it if I see the dips coming in. ਮੇਰੇ ਹਿਸਾਬ ਨਾਲ, ਜੇ ਮੈਂ ਸਹੀ ਅੰਡਰਸਟੈਂਡ ਕਰਦਾ ਆ ਰਸ਼ੀਆ ਵਾਰ ਨੂੰ, ਕਿਉਂਕਿ ਇਹਦੇ ਨਾਲ ਅਮਰੀਕਨ ਬੈਂਕਾਂ, ਯੂਰਪੀਅਨ ਬੈਂਕਾਂ ਬਹੁਤ ਜ਼ਿਆਦਾ ਹਿੱਟ ਹੋਣੀਆਂ, and it will affect massively to their stock as well. Not 50%, I would say, because 50% means you wiping half of the world's market. It's not really possibility, but inflation can hit something really badly, definitely, and it will hit long term as well. ਇਹ ਨਹੀਂ ਕਿ ਥੋੜੇ ਟਾਈਮ ਦੇ ਲਈ ਹਿੱਟ ਹੋਣਾ ਆ, it will hit long term as well. So this is why it's very important to diversify your portfolio. ਜਦੋਂ ਬਾਰ-ਬਾਰ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਆਪਣੇ ਜਿੰਨੇ ਵੀ ਤੁਹਾਡੇ ਕੋਲ ਪੋਰਟਫੋਲੀਓ, ਜਿੰਨੀ ਵੀ ਤੁਹਾਡੀਆਂ ਇਨਵੈਸਟਮੈਂਟਸ ਆ, ਜਾਂ ਤੁਹਾਡੇ ਇਨਵੈਸਟ ਕਰਨ ਦੇ ਤਰੀਕੇ ਆ, ਉਹਨਾਂ ਦੇ ਵਿੱਚ ਡਿਵਰਸਿਫਿਕੇਸ਼ਨ ਹੋਣੀ ਜ਼ਰੂਰੀ ਆ। ਐਵਰੀ ਟਾਈਮ ਯੂ ਬਾਏ ਦ ਡਿਪ, ਉਹਨੂੰ ਪ੍ਰੋਫਿਟ ਬਣਾਓ 20%, 15%, 30%, ਸੈਲ ਇਟ ਐਂਡ ਵੇਟ ਫॉर ਦ ਨੈਕਸਟ ਡਿਪ, ਜਾਂ ਵੇਟ ਫॉर ਦ ਆਲ ਟਾਈਮ ਹਾਈ। ਪਰ ਜਦੋਂ ਇਦਾਂ ਦੀ ਮਾਰਕੀਟ ਕੰਡੀਸ਼ਨ ਹੈ ਜਿਹੜੀ ਹੋਣੀ ਆ, ਜਿਹਦੇ ਵਿੱਚ ਆਪਾਂ this is something watchful, because ਇਹ ਲੌਂਗ ਟਰਮ ਜਿਹੜੀ ਆ ਗਰੋਥ ਆ ਰਹੀ ਆ ਹੁਣ, ਇਹ ਲੌਂਗ ਟਰਮ ਨਹੀਂ ਰਹਿਣੀ ਐਗਜ਼ਿਸਟ, ਕਿਉਂਕਿ ਮਾਰਕੀਟ ਦੇ ਵਿੱਚ ਕੋਈ ਪੋਜ਼ਿਟਿਵ ਮੋਮੈਂਟਮ ਹੀ ਨਹੀਂ ਹੈਗਾ ਐਟ ਦਾ ਮੋਮੈਂਟ। ਸੋ ਓਨਲੀ way market is growing at the moment just on the basis of tech stock. Crash can happen in both crypto and stock. The only way crypto to look forward is because crypto is getting very much adaptable in most of the countries legally now. So then ਥੋੜਾ ਜਿਹਾ crypto ਦੇ ਵਿੱਚ ਜਿਹੜਾ momentum ਹੈ, yes, good, but long term inflation, yes, crypto market can crash as well, definitely heavily. So ਆਪਣੇ ਛੋਟੇ ਪ੍ਰੋਫਿਟ ਬਣਾਓ 10, 20, 25%, 30%, and as soon as you see there is a drop in any of your investment 5%, just get it out, to be honest. At the moment short term strategy is the best strategy at the moment, ਜਿਸ ਤਰ੍ਹਾਂ ਮਾਰਕੀਟ ਜਾ ਰਹੀ ਆ। ਪਰ ਹਾਂ, when we see the biggest drop coming in the market, when we see market crashed again, especially from this level ਜਿੱਥੇ ਹੋਣੇ ਆ, ਕਿਉਂਕਿ ਹੱਲੇ ਵੀ ਮਾਰਕੀਟ ਕ੍ਰੈਸ਼ਡ ਹੀ ਆ। ਸੋ ਜੇ ਇੱਥੋਂ ਵੀ ਕ੍ਰੈਸ਼ ਹੁੰਦਾ ਆ ਹੋਰ ਮਾਰਕੀਟ ਦੇ ਵਿੱਚ, then it will be the worst crash we will see, and it will be the best investment, I would say, as well. ਕਿਉਂਕਿ ਜਿੰਨੀਆਂ ਵੀ ਇਨਵੈਸਟਮੈਂਟਸ ਆਪਾਂ ਡਿਪ ਦੇ ਉੱਤੇ ਕਰਾਂਗੇ, it will be really helping good to give a good growth to our money.
ਸੋ ਪੈਸਾ ਆਪਣਾ ਜਿਹੜਾ ਵੀ ਇਨਵੈਸਟ ਕਰਾਂਗੇ, especially the indexes, especially the banking stock. I'm mainly concentrating on banking stock. EV stock ਤਾਂ ਮੇਰੇ ਕੋਲ ਲਿਆ ਹੋਇਆ ਹੈ ਜਿਹੜਾ ਹੈਗਾ ਹੀ ਆ। As I've been saying ਕਿ ਇਸ ਸਾਲ EV stock ਟੈਸਲਾ ਤੋਂ ਇਲਾਵਾ ਬਹੁਤ ਜ਼ਿਆਦਾ ਅਪ ਐਂਡ ਡਾਊਨ ਹੀ ਲਾਈਕ ਲੈਵਲ ਹੀ ਰਹੂਗਾ। ਪਰ ਉਹ ਤੋਂ ਇਲਾਵਾ ਜਿੰਨੇ ਵੀ ਮੇਨ ਸਟਾਕਸ ਆ ਦੇ ਆਲ ਵਿਲ ਸਟਰਗਲ ਲੌਂਗਰ ਟਰਮ। ਪਰ ਜਿਹੜਾ ਸ਼ੇਅਰ ਸਪਲਿਟ ਹੋਣਾ ਆ ਗੂਗਲ ਦਾ, ਟੈਸਲਾ ਦਾ, Amazon ਦਾ, they will be really a good blessing, to be honest, in the market, and that's the only blessing I can see at the moment. They, other than that, I can't see anything much. हाँ, ਬਹੁਤ ਜ਼ਿਆਦਾ I'm really sorry, ਮੈਨੂੰ ਬਹੁਤ ਜ਼ਿਆਦਾ ਮੈਸੇਜ ਆਇਆ ਇੰਸਟਾਗ੍ਰਾਮ ਦੇ ਉੱਤੇ ਲਾਸਟ 3-4 ਦਿਨ ਤੋਂ। I'm not able to reach every single person, ਮੈਂ ਪਰਸਨਲੀ ਰਿਪਲਾਈ ਨਹੀਂ ਕਰ ਸਕਦਾ। ਸੋ ਜਿਨ੍ਹਾਂ ਨੇ ਵੀ ਮੈਨੂੰ ਰਿਕੁਐਸਟ ਭੇਜੀ ਆ ਕਿ they want to join a trading platform, ਮੈਨੂੰ ਪਲੀਜ਼ ਮੈਂ ਪਤਾ ਨਹੀਂ, ਮੈਂ 2-3 ਵੀਡੀਓ ਲਾਸਟ ਵੀਕ ਬਣਾ ਹਟਿਆ ਸਟੋਰੀ ਦੇ ਵਿੱਚ ਕਿ ਮੈਨੂੰ ਆਪਣਾ ਨਾਮ, ਆਪਣਾ ਟੈਲੀਫੋਨ ਨੰਬਰ, ਆਪਣੀ ਈਮੇਲ ਐਡਰੈਸ ਤੇ ਆਪਣੀ ਕੰਟਰੀ, ਇਹ 4 ਚੀਜ਼ਾਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰਕੇ ਭੇਜੋ। ਪਰ ਇਟ ਸੀਮਸ ਲਾਈਕ ਕਿ ਸਾਰੇ ਜਾਣੇ ਨਹੀਂ ਬੋਦਰ ਕਰਦੇ ਕਿ ਮੈਂ ਕੀ ਕਹਿੰਦਾ ਆ। ਮੈਨੂੰ ਅੱਧੀ ਕੀ ਇਨਫੋਰਮੇਸ਼ਨ ਆਉਂਦੀ ਆ। ਫਿਰ ਹੁਣ ਮੈਂ ਪਹਿਲਾਂ ਤਾਂ ਮੈਂ ਜਵਾਬ ਦਿੱਤੇ ਸਾਰਿਆਂ ਨੂੰ ਕਿ ਤੁਹਾਡੀ ਈਮੇਲ ਮਿਸਿੰਗ ਹੈ ਜਾਂ ਫੋਨ ਮਿਸਿੰਗ ਆ। ਪਰ ਹੁਣ ਤੋਂ ਮੈਂ ਰੀਅਲੀ ਮੈਂ ਕਿਸੇ ਦਾ ਜਵਾਬ ਨਹੀਂ ਦਿਆ ਕਰਨਾ ਜੇ ਤੁਹਾਡੀ ਕੋਈ ਇਨਫੋਰਮੇਸ਼ਨ ਮਿਸਿੰਗ ਆ, ਬਿਕੋਜ਼ ਮੇਰਾ ਬਹੁਤ ਟਾਈਮ ਖਰਾਬ ਹੁੰਦਾ ਆ ਉਹਦੇ ਨਾਲ। ਮੈਨੂੰ ਕੱਲਾ ਮੈਸੇਜ ਪੜ੍ਹਨਾ ਪੈਂਦਾ, ਫਿਰ ਰਿਪਲਾਈ ਕਰਨੀ ਪੈਂਦੀ ਆ। ਦੈਨ I really literally ਮੈਂ ਸਾਰੀ ਈਵਨਿੰਗ ਆਪਣੀ ਸੰਡੇ ਦੀ ਲਾਸਟ 2.5 ਘੰਟੇ ਮੇਬੀ ਰਿਪਲਾਈਡ ਓਵਰ ਲਾਈਕ 80-90 ਮੈਸੇजेस। ਮੇਰੇ ਕੋਲ ਹੱਲੇ ਵੀ 200 ਮੈਸੇਜ ਪੈਂਡਿੰਗ ਆ ਮੇਰੇ ਇੰਸਟਾਗ੍ਰਾਮ ਦੇ ਉੱਤੇ। ਸੋ ਪਲੀਜ਼ ਆਪਣੀ ਇਨਫੋਰਮੇਸ਼ਨ ਸਹੀ ਤਰੀਕੇ ਨਾਲ ਭੇਜ ਦਿਆ ਕਰੋ ਤਾਂ ਕਿ ਉਹ ਇੱਕੋ ਵਾਰੀ ਦੇ ਵਿੱਚ ਮੇਰੀ ਹੈਲਪ ਹੋ ਜਾਵੇ। ਸੋ ਯੋਰ ਨੇਮ, ਯੋਰ ਟੈਲੀਫੋਨ ਨੰਬਰ, ਯੋਰ ਈਮੇਲ ਐਡਰੈਸ ਤੇ ਤੁਹਾਡੀ ਕਿਹੜੀ ਕੰਟਰੀ ਆ, ਤੇ ਇਹ 4 ਚੀਜ਼ਾਂ ਮੈਨੂੰ ਤੁਸੀਂ ਇੰਸਟਾਗ੍ਰਾਮ ਤੇ ਭੇਜ ਸਕਦੇ ਆ ਤੇ ਤੁਹਾਨੂੰ ਮੈਂ ਗੈਟ ਮਾਰਟਿਨ ਟੂ ਰਜਿਸਟਰ। ਤੇ ਜਿਹਨੂੰ ਵੀ ਜਿਹੜਾ ਵੀ ਰਜਿਸਟਰ ਹੁੰਦਾ ਆ ਤੁਹਾਨੂੰ ਮਾਰਟਿਨ ਦਾ ਮੈਸੇਜ ਆਏਗਾ ਔਨ WhatsApp, ਤੇ ਪਲੀਜ਼ ਕੀਪ ਐਨ ਆਈ। ਤੇ ਦੂਜੀ, ਜਿਹਨੇ ਵੀ ਰਜਿਸਟਰ ਹੋ ਚੁੱਕੇ ਆ ਜਾਂ ਜਿਨ੍ਹਾਂ ਨੇ ਕੱਲ ਨੂੰ ਹੋ ਜਾਣਾ ਰਜਿਸਟਰ, ਮੈਂ ਤੁਹਾਨੂੰ ਥੋੜੇ ਜਿਹਾ ਸਟੈਪ ਦੱਸਦਾ ਕਿ ਅੱਗੇ ਨੈਕਸਟ ਸਟੈਪ ਕੀ ਆ। ਸੋ ਜਦੋਂ ਤੁਸੀਂ ਰਜਿਸਟਰ ਹੋ ਜਾਂਦੇ ਆ ਤੁਹਾਨੂੰ ਪਹਿਲਾਂ ਈਮੇਲ ਆਉਂਦੀ ਆ ਜਿਹਦੇ ਸਾਡਾ ਈਮੇਲ ਤੇ ਪਾਸਵਰਡ ਹੁੰਦਾ ਆ ਲੈਗਸੀ FX ਵੱਲੋਂ। ਦੂਜਾ, ਉਹ ਪਾਸਵਰਡ ਆਉਣ ਤੋਂ ਬਾਅਦ ਤੁਸੀਂ ਉਹਨੂੰ ਆਪਣੀ ਉਹਦੀ ਲੌਗਇਨ ਕਰਨਾ ਆ। ਪਹਿਲਾਂ ਪਾਸਵਰਡ ਚੇਂਜ ਕਰਨਾ ਤੁਸੀਂ ਸਾਰਿਆਂ ਨਾਲ। ਸੋ ਸਾਰਿਆਂ ਨਾਲ ਪਹਿਲਾਂ ਤੁਸੀਂ ਲੈਗਸੀ FX ਦੀ ਵੈਬਸਾਈਟ ਤੇ ਜਾਣਾ ਆ, ਆਪਣਾ ਪਾਸਵਰਡ ਚੇਂਜ ਕਰਨਾ ਕਿਉਂਕਿ ਉਹ ਯੂਨੀਵਰਸਲ ਪਾਸਵਰਡ ਸੈੱਟ ਕਰ ਦਿੰਦੇ ਆ। ਐਂਡ ਦੈਨ ਇਟ ਵਿਲ ਬੀ ਗੁੱਡ ਜੇ ਤੁਸੀਂ ਉਹਨੂੰ ਸਿਕਿਉਰ ਕਰ ਲਓ। ਬਹੁਤ ਹੀ ਸਿਕਿਉਰ ਪਾਸਵਰਡ ਚਾਹੀਦਾ ਤੁਹਾਡਾ ਟ੍ਰੇਡਿੰਗ ਪਲੇਟਫਾਰਮ ਦੇ ਉੱਤੇ। ਤੇ ਵਾਂਸ ਯੂ ਡਨ ਦਾ ਪਾਸਵਰਡ, ਫਿਰ ਤੁਹਾਨੂੰ ਉੱਤੇ ਆਪਣੀ ਆਈਡੀ ਅਪਲੋਡ ਕਰਨੀਆਂ ਪੈਂਦੀਆਂ ਆ। ਸੋ ਆਈਡੀਆਂ ਅਪਲੋਡ ਕਰਨ ਦੇ ਲਈ ਤੁਹਾਡਾ ਪਾਸਪੋਰਟ ਬਹੁਤ ਜ਼ਰੂਰੀ ਆ, ਜਾਂ ਪਾਸਪੋਰਟ, ਜੇ ਪਾਸਪੋਰਟ ਨਹੀਂ ਹੈਗਾ ਤੁਹਾਡਾ ਡਰਾਈਵਿੰਗ ਲਾਇਸੈਂਸ। ਸੋ ਉਹ ਇੱਕ ਆਈਡੀ, ਚਾਹੇ ਡਰਾਈਵਿੰਗ ਲਾਇਸੈਂਸ ਹੋਵੇ ਚਾਹੇ ਪਾਸਪੋਰਟ ਹੋਵੇ, ਇੱਕ ਆਈਡੀ ਤੁਸੀਂ ਲੋਡ ਕਰਨੀ। ਜੇ ਡਰਾਈਵਿੰਗ ਲਾਇਸੈਂਸ ਹੈ ਉਹਦੇ ਦੋਨੋਂ ਹੀ ਫੋਟੋ ਕਾਪੀਆਂ ਫਰੰਟ ਐਂਡ ਬੈਕ ਉਹਨੂੰ ਭੇਜਣੀਆਂ ਪੈਂਦੀਆਂ। ਤੇ ਦੂਜੀ ਜਿਹੜੀ ਆਈਡੀ ਆ, ਤੁਹਾਡਾ ਕੋਈ ਬਿੱਲ, ਤੁਹਾਡਾ ਕੋਈ ਇੰਟਰਨੈਟ ਦਾ ਬਿੱਲ, ਤੁਹਾਡਾ ਕੋਈ ਬਿਜਲੀ ਦਾ ਬਿੱਲ, ਗੈਸ ਦਾ ਬਿੱਲ, ਗਵਰਨਮੈਂਟ ਦਾ ਬਿੱਲ ਜਿਹੜਾ ਟੈਕਸ ਪੇ ਕਰਦੇ ਆ ਕੌਂਸਲ ਦਾ, ਜਾਂ ਗੈਸ ਵਾਟਰ ਬਿੱਲ, ਕੋਈ ਵੀ ਬਿੱਲ ਹੈ ਜਿੱਥੇ ਤੁਹਾਡਾ ਨਾਮ ਆ ਤੇ ਤੁਹਾਡਾ ਐਡਰੈਸ ਲਿਖਿਆ ਆ। 2 ਆਈਡੀਆਂ ਇਹ, ਤੁਹਾਡਾ ਇੱਕ ਆਈਡੀ ਤੁਹਾਡੀ ਪਾਸਪੋਰਟ ਜਾਂ ਤੁਹਾਡਾ ਡਰਾਈਵਿੰਗ ਲਾਇਸੈਂਸ, ਤੇ ਦੂਜੀ ਆਈਡੀ ਤੁਹਾਡਾ ਕੋਈ ਵੀ ਬਿੱਲ ਜਿਹਦੇ ਤੇ ਤੁਹਾਡਾ ਨਾਮ ਤੇ ਤੁਹਾਡਾ ਐਡਰੈਸ ਲਿਖਿਆ ਹੋਇਆ ਆ। ਸੋ ਪਲੀਜ਼ ਉਹ ਆਈਡੀਆਂ ਅਪਲੋਡ ਕਰਕੇ ਫਿਰ ਜਿਹੜੀ ਇੱਕ ਹੋਰ ਈਮੇਲ ਹੋਣੀ ਆ ਉੱਥੇ ਤੁਹਾਨੂੰ ਉਹਨਾਂ ਨੇ ਲਿਖਿਆ ਹੋਣਾ ਕਿ ਦੇ ਨੀਡ ਯੋਰ ਡੈਕਲੇਰੇਸ਼ਨ। ਸੋ ਤੁਸੀਂ ਉਹ ਈਮੇਲ ਨੂੰ ਚਾਹੇ ਪ੍ਰਿੰਟ ਕਰ ਲਓ ਤੇ ਚਾਹੇ ਉਹਦੇ PDF ਡਾਕੂਮੈਂਟ ਤੇ ਜਾ ਕੇ ਉਹਨੂੰ ਆਈ ਵੁੱਡ ਬੈਟਰ ਸੇ ਜਸਟ ਪ੍ਰਿੰਟ ਇਟ, ਸਾਈਨ ਇਟ, ਤੇ ਸੌਰੀ ਉਹਦੇ ਚ ਉਹ ਜਿਹੜੀ ਡੈਕਲੇਰੇਸ਼ਨ ਵਾਲੀ ਈਮੇਲ ਆਉਣੀ ਆ ਉਹਦੇ ਵਿੱਚ ਲਿਖਿਆ ਹੋਣਾ ਕਿ ਤੁਸੀਂ ਕਿੱਦਾਂ ਉਹਨੂੰ ਕਰਨਾ ਹੈ। ਸੋ ਯੂ ਜਸਟ ਗੋਣਾ ਸਾਈਨ ਇਟ, ਤੁਹਾਡੇ ਆਪਣੇ ਸਾਈਨ ਕਰਕੇ ਫਿਰ ਤੁਸੀਂ ਉਹਨਾਂ ਨੂੰ ਵਾਪਸ ਭੇਜਣੀ ਆ। ਫਿਰ ਉਹ ਤੁਹਾਡਾ ਸਾਰਾ ਜਦੋਂ ਅਕਾਊਂਟ ਵੈਰੀਫਾਈ ਹੋ ਗਿਆ, ਲੈਟ ਮੀ ਜਸਟ ਮੈਨੂੰ ਤੁਹਾਨੂੰ ਸਟੈਪ ਦੱਸਦਾ ਆ। ਸੋ ਜਿੰਨੇ ਵੀ ਨਵੇਂ ਬੰਦੇ ਰਜਿਸਟਰ ਹੁੰਦੇ, ਜੇ ਤੁਹਾਨੂੰ ਨਹੀਂ ਐਕਸਪੀਰੀਅੰਸ ਹੈਗਾ ਟ੍ਰੇਡਿੰਗ ਦਾ ਪਹਿਲਾਂ, ਹਨਾ, ਆਈ ਵੁੱਡ ਰਿਕਮੈਂਡ, ਮੇਰੀ ਹਮੇਸ਼ਾ ਇਹ ਪ੍ਰਾਇੋਰਟੀ ਹੁੰਦੀ ਆ ਕਿ ਜਦੋਂ ਵੀ ਤੁਸੀਂ ਨਵੇਂ ਟ੍ਰੇਡਿੰਗ ਦੇ ਵਿੱਚ ਆਉਣੇ ਆ, ਮੇਕ ਸ਼ੋਰ ਯੂ ਡੂ ਡੈਮੋ ਟ੍ਰੇਡਿੰਗ ਫਰਸਟ। ਡੈਮੋ ਟ੍ਰੇਡਿੰਗ ਬਹੁਤ ਜ਼ਰੂਰੀ ਆ। ਸੋ ਜਦੋਂ ਤੁਸੀਂ ਲੈਗਸੀ FX ਦੀ ਵੈਬਸਾਈਟ ਤੇ, ਹੁਣ ਆਹ ਗੱਲ ਨੂੰ ਧਿਆਨ ਨਾਲ ਸੁਣਿਓ, ਜਦੋਂ ਤੁਸੀਂ ਲੈਗਸੀ FX ਦੀ ਵੈਬਸਾਈਟ ਦੇ ਉੱਤੇ ਲੌਗਇਨ ਕਰ ਲਿਆ, ਤੁਹਾਡੀ ਆਈਡੀ ਸਾਰੀ ਪ੍ਰੂਫ ਹੋ ਗਈ,
ਉਹਦੇ ਸੱਜੇ ਪਾਸੇ ਟੌਪ ਦੇ ਉੱਤੇ ਤੁਹਾਡਾ ਨਾਂ ਲਿਖਿਆ ਹੋਣਾ ਜਿੱਥੇ ਤੁਹਾਡਾ ਅਕਾਊਂਟ ਨੰਬਰ ਆ, ਠੀਕ ਆ? ਤੇ ਤੁਹਾਡਾ ਉਹ ਅਕਾਊਂਟ ਨੰਬਰ ਤੇ ਤੁਹਾਡਾ ਜਿਹੜਾ ਮੇਨ ਜਿਹੜਾ ਈਮੇਲ ਦੇ ਨਾਲ ਤੁਸੀਂ ਪਾਸਵਰਡ ਪਾਇਆ ਸੀਗਾ ਜਿਹੜਾ ਤੁਸੀਂ ਲੈਗੇਸੀ ਵੈਬਸਾਈਟ ਤੇ ਲੌਗਇਨ ਕਰਨ ਲਈ ਯੂਜ਼ ਕੀਤਾ ਸੀ, ਉਹ। ਸੋ ਤੁਹਾਡਾ ਅਕਾਊਂਟ ਨੰਬਰ ਤੇ ਲੈਗੇਸੀ ਐਫਐਕਸ ਵੈਬਸਾਈਟ ਦਾ ਪਾਸਵਰਡ ਜਿਹੜਾ ਮੇਨ ਪਾਸਵਰਡ ਆ, ਉਹ ਦੋਨੇ ਤੁਸੀਂ MT5 ਡਾਊਨਲੋਡ ਕਰਨਾ ਆ ਤੇ ਉਹਦੇ ਵਿੱਚ ਉਹ ਯੂਜ਼ ਹੋਣੇ ਆ ਤੁਹਾਡੇ। ਸੋ ਤੁਹਾਡਾ ਜਿਹੜਾ ਅਕਾਊਂਟ ਨੰਬਰ ਤੇ ਲੈਗੇਸੀ ਦਾ ਪਾਸਵਰਡ ਆ, ਠੀਕ ਹੈ? ਤੇ ਜਦੋਂ ਉਹ MT5 ਤੇ ਸਾਈਨ ਅਪ ਕਰ ਲਿਆ, ਫਿਰ ਤੁਸੀਂ ਉਹਦੇ ਥੱਲੇ ਦੇਖੋਗੇ ਤੁਹਾਨੂੰ ਇੱਕ ਡੈਮੋ ਅਕਾਊਂਟ ਦੀ ਐਕਟੀਵੇਸ਼ਨ ਹੋਣੀ ਆ ਰਾਈਟ ਹੈਂਡ ਸਾਈਡ ਦੇ ਉੱਤੇ। ਸੋ ਤੁਸੀਂ ਉਹ ਸਿਰਫ ਆਪਣਾ ਡੈਮੋ ਅਕਾਊਂਟ ਐਕਟੀਵੇਟ ਕਰ ਲੈਣਾ ਤੇ ਡੈਮੋ ਦੇ ਵਿੱਚ ਵੀ ਅਕਾਊਂਟ ਨੰਬਰ ਹੁੰਦਾ ਆ। ਉਹ ਜਿਹੜਾ ਅਕਾਊਂਟ ਨੰਬਰ ਹੁੰਦਾ ਤੁਸੀਂ ਉਹਨੂੰ ਯੂਜ਼ ਕਰਕੇ ਤੁਹਾਡਾ ਓਰੀਜਨਲ ਪਾਸਵਰਡ ਯੂਜ਼ ਕਰਕੇ ਤੁਸੀਂ ਆਪਣਾ ਡੈਮੋ ਲੌਗਇਨ ਕਰਨਾ ਪਹਿਲਾਂ MT5 ਦੇ ਉੱਤੇ। ਸੋ ਜਿੰਨੇ ਵੀ ਮੇਰੇ ਭਰਾ ਭੈਣ ਸਾਰੇ ਰਜਿਸਟਰ ਹੋਏ ਆ, ਆਈ ਨੋ ਬਹੁਤ ਸਾਰੇ ਲੋਕੀ ਗਰੁੱਪ ਦੇ ਵਿੱਚ ਆ, ਉਹ ਦੇਖਦੇ ਆ ਕਿ ਹਾਂ ਪੈਸੇ ਬਣਦੇ ਆ, ਸ਼ਾਇਦ ਕੋਈ ਸੌਖੀ ਜਿਹੀ ਗੇਮ ਆ ਜਾਂ ਕੁਛ ਏਦਾਂ ਆ। ਨਹੀਂ, ਇਟਸ ਨੋਟ ਈਜ਼ੀ। ਐਂਡ ਦੂਜੀ, ਪਹਿਲਾਂ ਡੈਮੋ ਦੇ ਉੱਤੇ ਟ੍ਰੇਡਿੰਗ ਕਰੋ, ਪਹਿਲਾਂ ਉਹਨੂੰ ਲਰਨ ਕਰੋ ਸੌਫਟਵੇਅਰ ਕਿੱਦਾਂ ਰਨ ਹੁੰਦਾ ਆ। ਮੈਂ ਬਹੁਤ ਸਾਰੀਆਂ ਪਲੇਲਿਸਟ ਬਣਾਈਆਂ ਹੋਈਆਂ ਆ ਮੈਟਾ ਟ੍ਰੇਡਰ 5 ਦੀਆਂ ਆਪਣੀ YouTube ਚੈਨਲ ਤੇ। ਸੋ ਗੋ ਔਨ ਮਾਈ YouTube ਚੈਨਲ ਤੇ ਉਹਦੇ ਤੇ ਇਫ ਯੂ ਸਰਚ ਢਾਂਡਾ ਦੀ ਗ੍ਰਾਈਟ ਤੁਹਾਨੂੰ ਮੇਰਾ ਚੈਨਲ ਮਿਲ ਜਾਣਾ ਆ ਤੇ ਉਹਦੇ ਤੇ MT5 ਦੀ ਪਲੇਲਿਸਟ ਲੱਭੋ ਤੇ ਵਾਚ ਆਲ ਦੋਜ਼ ਵੀਡੀਓਜ਼, ਠੀਕ ਹੈ? ਤੇ ਜਦੋਂ ਤੁਹਾਨੂੰ ਕਨਫਰਮ ਹੋ ਗਿਆ ਕਿ ਹਾਂ ਮੈਂ ਹੁਣ ਜਿੰਨੇ ਵੀ ਸਿਗਨਲ ਆਉਂਦੇ ਆ ਮੇਰੇ ਟੈਲੀਗ੍ਰਾਮ ਗਰੁੱਪ ਦੇ ਵਿੱਚ, ਤੁਸੀਂ ਸਾਰਿਆਂ ਨੇ ਹੀ ਮੇਕ ਸ਼ੋਰ ਕਰਨਾ ਹੈ ਕਿ ਤੁਸੀਂ ਉਹ ਸਿਗਨਲ ਨੂੰ ਆਪਣੇ ਟਾਈਮ ਦੇ ਹਿਸਾਬ ਨਾਲ ਤੁਸੀਂ 2 ਸਿਗਨਲ ਫੋਲੋ ਕਰਨੇ, ਰੋਜ਼ ਦੇ 3 ਸਿਗਨਲ ਫੋਲੋ ਕਰਨੇ, 5 ਸਿਗਨਲ 10 ਸਿਗਨਲ ਫੋਲੋ ਕਰਨੇ ਆ। ਉਹ ਤੁਸੀਂ ਓਨੇ ਹੀ ਟ੍ਰੇਡ ਖੋਲਣੇ ਆ ਤੇ ਬੰਦ ਕਰਨੇ ਆ ਅਕੋਰਡਿੰਗ ਟੂ ਜਿੰਨੀਆਂ ਵੀ ਉਹਦੇ ਵਿੱਚ ਇੰਸਟਰਕਸ਼ਨਸ ਆ। ਤੇ ਜੇ ਤੁਹਾਨੂੰ ਕੋਈ ਵੀ ਭੁਲੇਖਾ ਲੱਗਦਾ ਆ, you can deposit from Australia. If you're not able to deposit through dollar, you can transfer it through crypto as well. ਮੇਰੇ ਖਿਆਲ ਨਾਲ ਜੇ ਤੁਸੀਂ ਗਰੁੱਪ ਦੇ ਵਿੱਚ ਲਿਖੋ, ਕਾਫੀ ਜਾਣੇ ਆ ਉੱਥੇ ਆਸਟ੍ਰੇਲੀਆ ਤੋਂ ਟ੍ਰੇਡਿੰਗ ਕਰਦੇ, ਸੋ ਦੇ ਕੈਨ ਗਾਈਡ ਯੂ ਐਸ ਵੈਲ ਕਿ ਉਹਨਾਂ ਨੇ ਕਿੱਦਾਂ ਡਾਲਰ ਟ੍ਰਾਂਸਫਰ ਕੀਤੇ ਆ। ਸੋ ਉਹ ਤੋਂ ਬਾਅਦ ਜਦੋਂ ਤੁਹਾਡੀ ਤੁਸੀਂ ਮੇਕ ਸ਼ੋਰ ਕਰਨਾ ਕਿ ਤੁਸੀਂ ਦੋਨੇ ਗਰੁੱਪਾਂ ਦੇ ਵਿੱਚ, ਇੱਕ ਢਾਂਡਾ ਦੀ ਗ੍ਰੇਟ ਗਰੁੱਪ ਹੈ ਤੇ ਇੱਕ ਚੈਟ ਗਰੁੱਪ ਹੈ, ਜਿਹੜਾ 2 ਗਰੁੱਪ ਆ ਮੇਰੇ ਟੈਲੀਗ੍ਰਾਮ ਦੇ ਉੱਤੇ। ਸੋ ਦੋਨਾਂ ਗਰੁੱਪਾਂ ਦੇ ਵਿੱਚ ਤੇ ਤੁਹਾਡਾ ਕੋਈ YouTube ਦੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਤੁਸੀਂ, ਕਿਉਂਕਿ ਜਿੰਨੀ ਵੀ ਮੇਰੀ ਨਵੀਂ ਕੋਈ ਮੈਂ ਟ੍ਰੇਨਿੰਗ ਕਰਨੀ ਆ ਹੁਣ, ਆਹ ਮਹੀਨਾ ਜਿਹੜਾ ਆ ਮੇਨਲੀ ਆਮ ਗੋਨਾ ਕਨਸੈਂਟਰੇਟ ਔਨ ਜਸਟ ਬੇਸਿਕ। ਸਾਰੇ ਜਾਣੇ ਆਦਤ ਪੈ ਜਾਊਗੀ ਸਾਰਿਆਂ ਨੂੰ ਕਿ ਸਿਗਨਲ ਕਿੱਦਾਂ ਫੋਲੋ ਕਰਨੇ ਆ, TP ਕੀ ਹੁੰਦਾ ਆ, SL ਕੀ ਹੁੰਦਾ ਆ, ਕਿੱਦਾਂ ਮਲਟੀਪਲ ਟ੍ਰੇਡ ਖੋਲਣੇ, ਕਿੱਦਾਂ ਬੰਦ ਕਰਨੇ, ਜਾਂ ਉਹਨਾਂ ਨੂੰ ਆਪਣੇ ਆਪ ਨੂੰ ਅਪਡੇਟ ਕਿੱਦਾਂ ਰੱਖਣਾ ਕਿ ਮੇਰੇ ਟ੍ਰੇਡਸ ਨਾਲ ਕੀ ਹੋ ਰਿਹਾ ਆ, ਠੀਕ ਹੈ? ਸੋ ਬਾਏ ਮਈ ਐਂਡ ਆਫ April ਮੈਂ ਮੋਰਲਾ ਵੀਕ ਆਫ ਆ, ਮੈਂ ਦੁਬਈ ਜਾਣਾ ਆ। ਸੋ ਆਈ ਵਿਲ ਬੀ ਨੋਟ ਅਵੇਲੇਬਲ, ਪਰ ਫਿਰ ਵੀ ਮੈਂ ਟਰਾਈ ਕਰੂੰਗਾ ਕਿ ਸਿਗਨਲ ਤੁਹਾਨੂੰ ਮਿਲਦੇ ਰਹਿਣ। ਸੋ ਆਮ ਗੋਨਾ ਹੈਵ ਸਮਬਡੀ, ਜੇ ਮੇਰੇ ਨਾਲ ਜੇ ਕੋਈ ਮੈਂ ਮਾਰਟਿਨ ਨਾਲ ਜਾਂ ਗੱਲ ਕਰ ਜਾਵਾਂ, ਜਾਂ ਆਈ ਵਿਲ ਸੀ ਇਫ ਆਈ ਕੈਨ ਗੈਟ ਹੈਲਪ ਫਰਮ ਸਮਬਡੀ ਐਲਸ, ਤੇ ਸਿਗਨਲ ਤੁਹਾਨੂੰ ਮਿਲਦੇ ਰਹਿਣਗੇ ਸਾਰਿਆਂ ਨੂੰ ਗਰੁੱਪ 'ਚ। ਤੇ ਮੇਨਲੀ ਸੋ ਮਈ ਦੇ ਸਟਾਰਟ ਦੇ ਵਿੱਚ ਮੇਰਾ ਪਲਾਨ ਹੈ ਕਿ ਆਪਾਂ ਟੈਕਨੀਕਲ ਸਟਾਰਟ ਕਰ ਦੇਣੇ ਆ। ਸੋ ਆਈ ਥਿੰਕ ਆਪਣਾ ਬੇਸਿਕ ਬਹੁਤ ਹੋ ਗਿਆ, ਆਪਾਂ ਬੇਸਿਕ ਬਹੁਤ ਕਰ ਲਿਆ। ਬਹੁਤ ਸਾਰੇ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਆ ਸਾਰੇ ਜਣੇ ਪਹਿਲਾਂ ਤੋਂ ਦੇ ਅੰਡਰਸਟੈਂਡ ਅ ਲੋਟ ਅਬਾਊਟ ਮਾਰਕੀਟ ਨਾਓ, ਲੋਟ ਅਬਾਊਟ ਸ਼ੇਅਰਸ, ਲੋਟ ਅਬਾਊਟ ਕ੍ਰਿਪਟੋ। ਹੁਣ ਆਪਾਂ ਸਟਾਰਟ ਕਰਨਾ ਮਈ ਦੇ ਵਿੱਚ ਕਿ ਚਾਰਟਸ ਨੂੰ, ਜਿਹੜੇ ਉਹਦੇ ਲੈਵਲਸ ਹੁੰਦੇ ਆ ਜਾਂ ਰੈਜ਼ਿਸਟੈਂਸ ਜੋ ਵੀ ਹੁੰਦਾ ਆ ਚਾਰਟਸ ਦੇ ਵਿੱਚ ਪੜ੍ਹਨ ਵਾਲਾ, ਜਾਂ ਚਾਰਟਸ ਨੂੰ ਅੰਡਰਸਟੈਂਡ ਕਰਨਾ, ਜਾਂ ਕਿੱਦਾਂ ਸਿਗਨਲ ਦੇਖਣੇ ਆ। ਸੋ ਆਈ ਵਿਲ ਬੀ ਸ਼ੇਅਰਿੰਗ ਵਿਦ ਯੂ ਗਾਈਜ਼ ਆਲ, ਐਂਡ ਜਿਹੜੇ ਮੇਰੇ ਸਿਗਨਲ ਹੋਗੇ I will try to share one story of each signal as well every time I'm doing something. So I will try my best ਕਿ ਜਿੰਨਾ ਵੀ ਮੈਂ ਤੁਹਾਨੂੰ ਗਾਈਡ ਕਰ ਸਕਦਾ ਆ। ਪਰ ਪਲੀਜ਼ ਥੋੜੀ ਜਿਹੀ ਮੇਰੀ ਵੀ ਹੈਲਪ ਕਰਿਆ ਕਰੋ। ਜਿੰਨੇ ਵੀ ਮੈਨੂੰ ਮੈਸੇਜ ਆਉਂਦੇ ਹੁੰਦੇ ਆ, ਹੈਲੋ ਹਾਏ ਸਤਿ ਸ੍ਰੀ ਅਕਾਲ ਤੋਂ ਇਲਾਵਾ ਆਪਣਾ ਸਿੱਧਾ ਕੁਐਸਚਨ ਲਿਖ ਦਿਆ ਕਰੋ ਉਸੇ ਮੈਸੇਜ ਦੇ ਵਿੱਚ, ਤਾਂ ਕਿ ਤੁਹਾਡਾ ਵੀ ਟਾਈਮ ਬਚੇ, ਮੇਰਾ ਵੀ ਟਾਈਮ ਬਚੇ, ਹਨਾ? ਹੁਣ ਆਪਾਂ ਕੋਈ ਭੂਆ ਚਾਚੇ ਦੇ ਪੁੱਤ ਤਾਂ ਨਹੀਂ ਹੈਗੇ ਕਿ ਆਪਾਂ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਣੀ ਆ ਤਾਂ ਫਿਰ ਵੇਟ ਕਰਨਾ ਕਿ ਕਦੋਂ ਰਿਪਲਾਈ ਆਉਂਦੀ। ਮੈਂ ਫੇਰ ਉਹ ਕਿੱਦਾਂ ਜੀ ਕੀ ਹਾਲ ਆ, ਫੇਰ ਮੈਂ ਰਿਪਲਾਈ ਕਰੂੰ, ਫਿਰ ਤੁਸੀਂ ਕਰੋ ਭਾਜੀ ਕੁਐਸਚਨ ਪੁੱਛਣਾ ਸੀ, ਫੇਰ ਮੈਂ ਫੇਰ ਰਿਪਲਾਈ ਕਰੂੰ, ਭਾਜੀ ਆਹ ਪੁੱਛਣਾ ਸੀ। ਸੋ ਇਸ ਕਰਕੇ ਪਹਿਲਾਂ ਹੀ ਹੈਲੋ ਹਾਏ ਵਿੱਚੇ ਉਸੇ ਵਿੱਚੇ ਸਾਰਾ ਕੁਛ ਕੁਐਸਚਨ ਭੇਜ ਦਿਆ ਕਰੋ। ਸੋ ਉਹ ਤੁਹਾਡਾ ਵੀ ਟਾਈਮ ਬਚੂਗਾ, ਮੇਰਾ ਵੀ ਟਾਈਮ ਬਚੂਗਾ, ਕਿਉਂਕਿ ਫਿਰ ਮੈਂ ਕੁਇਕਲੀ ਰਿਪਲਾਈ ਕਰ ਸਕਦਾ ਆ ਸਾਰਿਆਂ ਨੂੰ। ਤੇ ਬਾਕੀ ਜਦੋਂ ਤੁਸੀਂ ਮੈਨੂੰ ਇਨਫੋਰਮੇਸ਼ਨ ਭੇਜਦੇ ਹੁੰਦੇ ਆ, ਆਪਣੀ ਇਨਫੋਰਮੇਸ਼ਨ ਪਲੀਜ਼ ਡਬਲ ਚੈੱਕ ਕਰ ਲਿਆ ਕਰੋ।
ਬਹੁਤ ਸਾਰੇ ਲੋਕਾਂ ਨੇ ਮੈਨੂੰ ਗਲਤ ਈਮੇਲਾਂ ਭੇਜੀਆਂ, ਮੇਕ ਸ਼ੋਰ ਉਹ ਤੁਹਾਡੀ ਕੋਈ ਸਪੇਸ ਨਾ ਹੋਵੇ ਈਮੇਲ ਦੇ ਐਡਰੈਸ ਦੇ ਵਿੱਚ। ਬਹੁਤ ਸਾਰੇ ਲੋਕਾਂ ਨੇ ਗਲਤ ਟੈਲੀਫੋਨ ਨੰਬਰ ਭੇਜੇ ਆ। ਜੇ ਤੁਸੀਂ ਰਜਿਸਟਰ ਕਰਨਾ ਆ ਟ੍ਰੇਡਿੰਗ ਦੇ ਲਈ, ਮੈਂ ਤੁਹਾਨੂੰ ਇੱਕ ਗੱਲ ਬਹੁਤ ਵਾਰਨਿੰਗ ਵੀ ਦਿੰਦਾ ਇੱਕ ਤਰ੍ਹਾਂ ਨਾਲ, ਯੂ ਹੈਵ ਟੂ ਬੀ ਕੰਪਲਾਇੰਸ। ਤੁਹਾਨੂੰ ਕੰਪਲਾਇੰਟ ਕਰਨਾ ਪੈਂਦਾ ਹੈ, ਹਰੇਕ ਕੰਟਰੀ ਦੇ ਫਾਈਨੈਂਸ਼ੀਅਲ ਰੈਗੂਲੇਸ਼ਨਸ ਹੁੰਦੇ ਆ। ਸੋ ਲੈਗਸੀ ਦੇ ਨਾਲ ਉਹਨਾਂ ਤੁਹਾਡੀਆਂ ਆਈਡੀਆਂ ਚਾਹੀਦੀਆਂ ਹੁੰਦੀਆਂ ਆ, ਜਿਹੜੇ ਕਾਰਡ ਤੁਸੀਂ ਯੂਜ਼ ਕੀਤੇ ਆ ਪੈਸੇ ਟ੍ਰਾਂਸਫਰ ਕਰਨ ਲਈ ਉਹਨਾਂ ਨੂੰ ਉਹ ਕਾਰਡ ਦੀ ਫਰੰਟ ਤੇ ਬੈਕ ਕਾਪੀ ਚਾਹੀਦੀ ਹੁੰਦੀ, ਪਰ ਤੁਸੀਂ ਫਰੰਟ ਜਿਹੜਾ ਕਾਰਡ ਆ ਨਾ, ਉਹਦੇ ਸਾਰੇ ਨੰਬਰ ਹਾਈਡ ਕਰ ਸਕਦੇ ਇੱਕ ਪੇਪਰ ਰੱਖ ਕੇ, ਤੇ ਸਿਰਫ 4 ਨੰਬਰ ਲਾਸਟ ਤੇ ਵਿਜ਼ੂਅਲ ਹੋਣੇ ਚਾਹੀਦੇ ਆ, ਕਿ ਉਹਨਾਂ ਨੂੰ ਪਤਾ ਲੱਗ ਜਾਏ ਕਿ ਇਹ ਲਾਸਟ 4 ਨੰਬਰ ਜਿਹੜੇ ਆ ਉਹਨਾਂ ਦੇ ਮੈਚ ਹੋ ਜਾਣ, ਕਿ ਇਸ ਕਾਰਡ ਦੇ ਉੱਤੋਂ ਤੁਸੀਂ ਟ੍ਰਾਂਸਫਰ ਕੀਤੇ ਆ। ਦਾ ਹੋਲ ਰੀਜ਼ਨ ਉਹਨਾਂ ਨੂੰ ਇਹ ਕਾਰਡ ਚਾਹੀਦਾ ਹੁੰਦਾ ਕਿ ਦੇ ਵਾਂਟ ਟੂ ਮੇਕ ਸ਼ੋਰ ਕਿ ਮਨੀ ਲਾਂਡਰਿੰਗ ਨਹੀਂ, ਤੁਹਾਡੇ ਨਾਂ ਦੇ ਉੱਤੇ ਹੀ ਕਾਰਡ ਆ, ਤੇ ਤੁਸੀਂ ਕਿਸੇ ਦਾ ਕਾਰਡ ਚੋਰੀ ਨਹੀਂ ਕੀਤਾ, ਜਾਂ ਤੁਸੀਂ ਕਿਸੇ ਹੋਰ ਦਾ ਕਾਰਡ ਆਪਣੇ ਘਰ ਚੋਂ ਫੈਮਿਲੀ ਮੈਂਬਰ ਦਾ ਨਹੀਂ ਯੂਜ਼ ਕਰਦੇ। ਸੋ ਦੇ ਵਾਂਟ ਟੂ ਜਸਟ ਡਬਲ ਚੈੱਕ ਐਵਰੀਥਿੰਗ, ਠੀਕ ਹੈ। ਤੇ ਦੂਜਾ, ਜਿਹੜੇ ਵੀ ਨਵੇਂ ਟ੍ਰੇਡਰਸ ਆ ਜਾਂ ਜਿਹੜੇ ਵੀ ਨਵੇਂ ਲੋਕੀ ਟ੍ਰੇਡਿੰਗ ਕਰਦੇ ਆ, ਪਹਿਲਾਂ ਤਾਂ ਉਹਨਾਂ ਨੂੰ ਇਹ ਇੰਸਟਰਕਸ਼ਨ ਆ ਕਿ ਪਲੀਜ਼ ਯੂਜ਼ ਡੈਮੋ ਟ੍ਰੇਡਿੰਗ, ਠੀਕ ਹੈ, ਜੇ ਤੁਹਾਨੂੰ ਐਕਸਪੀਰੀਅੰਸ ਨਹੀਂ ਹੈਗਾ ਪਹਿਲਾਂ। ਦੂਜਾ, ਜੇ ਤੁਸੀਂ ਪੈਸੇ ਵੀ ਪਾਉਣੇ ਆ ਆਪਣੇ ਅਕਾਊਂਟ ਦੇ ਵਿੱਚ, ਪਲੀਜ਼ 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 ਮੇਕ ਸ਼ੋਰ ਉਹੀ ਪੈਸਾ ਪਾਇਓ ਜਿਹੜਾ ਤੁਹਾਨੂੰ ਐਕਚੁਅਲੀ ਨਹੀਂ ਚਾਹੀਦਾ, ਜਾਂ ਤੁਹਾਨੂੰ ਲੱਗਦਾ ਕਿ ਜੇ ਤੁਹਾਨੂੰ ਲੋਸ ਹੋ ਜਾਵੇ ਤੁਹਾਨੂੰ ਦੁੱਖ ਨਹੀਂ ਹੋਊਗਾ। ਬਿਕੋਜ਼ ਸਿੰਪਲ ਰੀਜ਼ਨ ਇਜ਼, ਬਹੁਤ ਸਾਰੇ ਲੋਕੀ ਮਿਸਟੇਕਾਂ ਕਰਦੇ ਪਏ ਆ, ਐਂਡ ਦਿਸ ਇਜ਼ ਵਾਈ ਆਈ ਕੀਪ ਸੇਇੰਗ ਕਿ ਡੈਮੋ ਟ੍ਰੇਡਿੰਗ ਕਰੋ। ਮਿਸਟੇਕਾਂ ਜਦੋਂ ਤੁਸੀਂ ਰੀਜਨਲ ਮਨੀ ਨਾਲ, ਰੀਅਲ ਮਨੀ ਦੇ ਨਾਲ ਮਿਸਟੇਕ ਕਰਦੇ ਨਾ, ਉਹਦੇ ਚ ਚਾਂਸ ਨਹੀਂ ਹੁੰਦਾ ਤੁਹਾਡੇ ਕੋਲ ਫਿਰ ਕੋਈ ਬਚਣ ਦਾ ਉਹਦੇ ਚੋਂ, ਕਿਉਂਕਿ ਜੇ ਉਹ ਇੱਕ ਛੋਟੀ ਜਿਹੀ ਗੱਲ ਤੇ ਤੁਹਾਡਾ ਅਕਾਊਂਟ ਵਾਈਪ ਆਊਟ ਕਰ ਸਕਦੀ ਆ। ਸੋ ਇਸ ਕਰਕੇ ਕਿਸੇ ਨੇ ਬੋਰੋ ਨਹੀਂ ਕਰਨਾ ਪੈਸਾ ਕਿਸੇ ਤੋਂ, ਕਿਸੇ ਨੇ ਆਪਣੀ ਹਾਰਡ ਅਰਨ ਮਨੀ ਜਿਹੜੀ ਤੁਸੀਂ ਐਮਰਜੈਂਸੀ ਸੇਵਿੰਗ ਲਈ ਰੱਖੀ ਜਾਂ ਹੋਰ ਕੰਮਾਂ ਲਈ ਰੱਖੀ ਆ, ਪਲੀਜ਼ ਡੋਂਟ ਯੂਜ਼ ਇਟ। ਓਨਲੀ ਯੂਜ਼ ਦ ਮਨੀ ਇਫ ਯੂ ਗੋਟ ਅ ਸਪੇਅਰ ਮਨੀ। ਉਹਨਾਂ ਸਟਾਰਟ ਕਰੋ, ਸਪੇਅਰ ਮਨੀ 250, 300, $500, $1000 ਨਾਲ ਸਟਾਰਟ ਕਰੋ, ਜਿੱਦਾਂ ਵੀ ਤੁਹਾਡਾ ਲੱਗਦਾ ਕਿ ਹਾਂ ਮੈਂ ਇੰਨਾ ਅਫੋਰਡ ਕਰ ਸਕਦਾ, ਕਿ ਮੈਨੂੰ ਡਰ ਨਹੀਂ ਜੇ ਮੇਰੇ ਪੈਸੇ ਨੂੰ ਕੁਝ ਹੋ ਜਾਵੇ, ਜਾਂ ਮੈਂ ਕਿਉਂਕਿ ਟ੍ਰੇਡ ਜਿਹੜੇ ਆ ਰੋਜ਼ ਸਹੀ ਵੀ ਹੁੰਦੇ ਆ, ਰੋਂਗ ਵੀ ਹੁੰਦੇ ਆ। ਸਮ ਡੇਜ਼ ਮਾਰਕੀਟ ਰੀਅਲੀ ਗੁੱਡ, ਕਈ ਵਾਰ ਸਾਨੂੰ ਬਹੁਤ ਵਧੀਆ ਮੋਮੈਂਟਮ ਮਿਲਦਾ ਸਾਰਾ ਦਿਨ, ਤੇ ਕਈ ਵਾਰ ਮਾਰਕੀਟ ਰੀਅਲੀ ਬੈਡ ਆਲ ਡੇ ਐਸ ਵੈਲ। ਤੇ ਸੋ ਆਮ ਜਸਟ ਟ੍ਰਾਈਂਗ ਟੂ ਟਾਈਡੀ ਅ ਬਿਟ ਮੋਰ। ਤੇ ਸੋ ਮੈਨੂੰ ਤੁਹਾਡੀ ਸਾਰਿਆਂ ਦੀ ਹੈਲਪ ਚਾਹੀਦੀ ਹੈ। ਸੋ ਜੇ ਤੁਸੀਂ ਆਪਣਾ ਪਾਰਟ ਸਹੀ ਤਰੀਕੇ ਨਾਲ ਕਰੀ ਜਾਓ, ਜਿੱਦਾਂ ਮੈਂ ਪਹਿਲਾਂ ਸਿਗਨਲ ਸਟਾਰਟ ਕੀਤੇ ਸੀ ਲਾਸਟ ਵੀਕ ਦੇ, ਸੋ ਮੈਂ ਗਾਈਡ ਕਰਦਾ ਸੀਗਾ ਕਿ ਹੁਣ TP1 ਹਿੱਟ ਹੋ ਗਿਆ, ਹੁਣ ਚੇਂਜ ਆਪਣਾ ਜਿਹੜਾ ਸਟਾਪ ਲਾਸ ਹੈ ਉਹਨੂੰ ਚੇਂਜ ਕਰ ਦਿਓ। ਸੋ ਹੁਣ ਮੈਂ ਉਹ ਕਰਿਆ ਨਹੀਂ ਕਰਨਾ ਇਸ ਵੀਕ ਤੋਂ। ਤੁਸੀਂ ਆਪਣੇ ਆਪ ਹੀ ਮੇਕ ਸ਼ੋਰ ਤੁਸੀਂ ਨਿਗਾਹ ਰੱਖਣੀ ਹੈ ਕਿ ਤੁਹਾਡੇ ਟ੍ਰੇਡ ਕਿੱਦਾਂ ਚੱਲਦੇ ਆ। ਸੋ ਇਹ ਚੀਜ਼ ਬਹੁਤ ਜ਼ਰੂਰੀ ਆ, ਆਪਣੇ ਟ੍ਰੇਡ ਦੇ ਉੱਤੇ ਨਿਗਾਹ ਰੱਖਣੀ। ਤੇ ਜਾਂ ਹਾਂਜੀ, ਯੂ ਕੈਨ ਚੇਂਜ ਪਾਸਵਰਡ ਵੈਨ ਯੂ ਗੋ ਆਨਲਾਈਨ। ਹਾਂਜੀ, ਜਦੋਂ ਲੈਗਸੀ 'ਚ ਲੌਗਇਨ ਕਰਦੇ ਆ, ਤੇ ਤੁਸੀਂ ਉੱਥੇ ਉਹਦੇ ਖੱਬੇ ਪਾਸੇ ਬੋਟਮ ਪਾਰਟ ਦੇ ਉੱਤੇ ਇੱਕ 3 ਲਾਈਨਾਂ ਬਣੀਆਂ ਹੋਈਆਂ ਆ। ਉੱਥੇ ਜਾ ਕੇ ਦੈਨ ਯੂ ਕੈਨ ਗੋ ਇਨ ਯੋਰ ਪਰਸਨਲ ਡਿਟੇਲਸ, ਹੋਮ, ਉੱਥੇ ਡਿਪੋਜ਼ਿਟ ਕਰਨ ਦੇ ਵੀ ਤਰੀਕਾ ਹੈਗਾ ਆ। ਟ੍ਰੇਡਿੰਗ ਹਿਸਟਰੀ, ਤੁਸੀਂ ਆਪਣਾ ਟ੍ਰੇਡਿੰਗ ਹਿਸਟਰੀ ਵੀ ਦੇਖ ਸਕਦੇ ਆ। ਜੇ ਕੋਈ ਡਾਕੂਮੈਂਟ ਉਹਨਾਂ ਨੇ ਮੰਗਿਆ ਆ ਲੈਗਸੀ ਵਾਲਿਆਂ ਨੇ, ਉੱਥੇ ਅਪਲੋਡ ਡਾਕੂਮੈਂਟ ਦੀ ਫੈਸਿਲਿਟੀ ਵੀ ਆ। ਮੋਨਿਟਰੀ ਟ੍ਰਾਂਜੈਕਸ਼ਨ ਵਿਦਡਰੋ ਕਰਨਾ ਆ, ਸੋ ਤੁਸੀਂ ਉਹ ਸਾਰਾ ਕੁਛ ਹੀ ਆਪਣਾ ਉੱਥੇ ਕਰ ਸਕਦੇ ਆ। ਸੋ ਜਿਹੜੇ ਅਕਾਊਂਟ ਨੰਬਰ ਹੁੰਦੇ ਆ ਲੈਗਸੀ 'ਚ ਜਦੋਂ ਲੌਗਇਨ ਕਰਨਾ, ਉਹ ਸੱਜੇ ਪਾਸੇ ਟੌਪ ਦੇ ਉੱਤੇ ਹੁੰਦੇ ਆ, ਤੇ ਜਿਹੜੇ ਬਾਕੀ ਇੰਸਟਰਕਸ਼ਨਸ ਹੁੰਦੀਆਂ ਸਾਰੀਆਂ ਮੈਨਿਊ ਵਗੈਰਾ, ਉਹ ਸਾਰਾ ਖੱਬੇ ਪਾਸੇ ਬੋਟਮ ਤੇ ਆ, ਜੇ ਤੁਸੀਂ ਲੈਪਟਾਪ ਯੂਜ਼ ਕਰਦੇ ਆ। ਲੈਪਟਾਪ ਦੇ ਉੱਤੇ ਇਦਾਂ ਬਣੀ ਹੁੰਦੀ ਉਹਨਾਂ ਦੀ ਵੈਬਸਾਈਟ। ਸੋ ਪਲੀਜ਼ ਮੇਕ ਸ਼ੋਰ ਕਿ ਕਿ ਤੁਸੀਂ ਸਹੀ ਤਰੀਕੇ ਨਾਲ ਆਪਣੀਆਂ ਆਈਡੀਆਂ ਅਪਲੋਡ ਕਰਦੇ ਆ, ਫਿਰ ਉਹਦੇ ਨਾਲ ਤੁਹਾਡਾ ਵੀ ਟਾਈਮ ਵੇਸਟ ਨਹੀਂ ਹੁੰਦਾ, ਤੇ ਉਹਨਾਂ ਦਾ ਵੀ ਮੋਰੋ ਟਾਈਮ ਵੇਸਟ ਨਹੀਂ ਹੁੰਦਾ, ਕਿਉਂਕਿ ਲੈਗਸੀ ਵਾਲੇ ਉਹ ਇਦਾਂ ਆ, ਹੁਣ ਉਹਨਾਂ ਕੋਲ ਇੰਨੀਆਂ ਜ਼ਿਆਦਾ ਰਿਕੁਐਸਟ ਆਉਂਦੀਆਂ, ਪੀਪਲ ਜੁਆਇਨ, ਹੰਡਰਡਸ ਐਂਡ ਥਾਊਜ਼ੈਂਡਸ ਆਫ ਪੀਪਲ ਜੁਆਇਨਿੰਗ them every day। ਉਹ ਕਹਿੰਦੇ ਕਿ ਹੁਣ ਜੇ ਕੋਈ ਸਾਨੂੰ ਗਲਤ ਡਾਟਾ ਭੇਜਦਾ ਹੈ, ਕਿ ਅਸੀਂ ਬੋਦਰ ਨਹੀਂ ਕਰੀਦੀ, ਅਸੀਂ ਵੀ ਡੋਂਟ ਗੈਟ ਬੈਕ ਟੂ ਦੋਸ ਪੀਪਲ ਜਿਹੜੇ ਸਾਨੂੰ ਗਲਤ ਡਾਟਾ ਭੇਜਦੇ ਆ। ਸੋ ਇਸ ਕਰਕੇ ਉਹ ਥੋੜੀ ਜਿਹੀ ਆਪਣੀ ਰਿਸਪੌਂਸਿਬਿਲਿਟੀ ਲੈ ਲਓ, ਕਿ ਆਪਣਾ ਜਿਹੜਾ ਡਾਟਾ ਆ ਉਹ ਟਾਈਪ ਕਰਕੇ ਡਬਲ ਚੈੱਕ ਕਰ ਲਓ ਕਿ ਅਸੀਂ ਸਹੀ ਟਾਈਪ ਕੀਤਾ ਕਿ ਨਹੀਂ ਕੀਤਾ। I have already made videos on trialing stop loss, sell stop loss limit, ਸਾਰੇ ਹੀ ਸੌਰੀ, ਜੇ ਤੁਸੀਂ ਮੇਰੀ YouTube ਤੇ ਜਾਓਗੇ, ਯੂ ਕੈਨ ਫਾਈਂਡ ਆਲ ਦੋਜ਼ ਵੀਡੀਓਜ਼ ਔਨ ਦ ਸਕਰੀਨ। ਐਕਚੁਅਲੀ ਮੈਂ ਸਾਰੀਆਂ ਐਪ ਦੇ ਨਾਲ ਰਿਕਾਰਡਿੰਗ ਕਰਕੇ ਸਾਰੀਆਂ ਹੀ ਪਾਈਆਂ ਹੋਈਆਂ ਆ। ਕੈਨੇਡਾ 'ਚ ਵੀ ਤੁਸੀਂ ਯੂ ਕੈਨ ਯੂਜ਼ ਲੈਗਸੀ ਬ੍ਰੋਕਰ, ਜਿਹੜਾ ਅਸੀਂ ਬ੍ਰੋਕਰ ਯੂਜ਼ ਕਰਦੇ ਆ,
ਪਰ ਜੇ ਤੁਹਾਨੂੰ ਕੋਈ ਹੋਰ ਜਾਣਦਾ ਕੈਨੇਡਾ ਦੇ ਵਿੱਚ ਕੋਈ ਵੀ ਤੁਹਾਡਾ ਆਪਣਾ ਲੋਕਲ ਬ੍ਰੋਕਰ ਉੱਥੇ ਹੈਗਾ ਆ, ਯੂ ਕੈਨ ਯੂਜ਼ them ਐਜ਼ ਵੈਲ। ਸੋ ਦੇयर ਇਜ਼ ਨੋ ਟਰਮਸ ਆਫ ਬੈਸਟ ਬ੍ਰੋਕਰ। ਪਰ ਹਾਂ, ਲੈਗੇਸੀ ਬੈਸਟ ਇਸ ਕਰਕੇ ਆ, ਇੱਕ ਤਾਂ ਇਹਨਾਂ ਦੀ ਜਿਹੜੀ ਆ ਡਿਪੈਂਡ ਕਰਦਾ ਤੁਹਾਡਾ ਡਿਪੋਜ਼ਿਟ ਕਿੰਨਾ, ਇਹਨਾਂ ਦੀ ਜਿਹੜੀ ਆ ਗੋਡ ਸਪਰੈਡ ਬਹੁਤ ਘੱਟ ਆ। ਸੋ ਜੇ ਤੁਹਾਡਾ ਬੈਲੈਂਸ ਜ਼ਿਆਦਾ ਆ, ਠੀਕ ਆ। ਦੂਜਾ ਈਵਨ ਜੇ ਘੱਟ ਵੀ ਬੈਲੈਂਸ ਆ, ਇਹਨਾਂ ਦਾ ਸਪਰੈਡ ਜ਼ਿਆਦਾ ਹੁੰਦਾ ਆ, ਪਰ ਉਹ ਫੇ ਵੀ ਜਿਹੜੇ ਦੂਜੇ ਟ੍ਰੇਡਿੰਗ ਪਲੇਟਫਾਰਮਸ ਆ ਉਹਨਾਂ ਨਾਲੋਂ ਫੇ ਵੀ ਬਹੁਤ ਘੱਟ ਆ। ਤੀਜਾ, ਇਹਨਾਂ ਦਾ ਓਵਰਨਾਈਟ ਕੋਈ ਨਹੀਂ ਹੈਗਾ। ਸੋ ਤੁਸੀਂ ਜਿੰਨਾ ਚਿਰ ਮਰਜ਼ੀ ਟ੍ਰੇਡ ਓਪਨ ਕਰੋ, ਬੰਦ ਕਰੋ ਜਦੋਂ ਮਰਜ਼ੀ, ਤੁਹਾਨੂੰ ਕੋਈ ਵੀ ਐਕਸਟਰਾ ਫੀਸ ਨਹੀਂ ਦੇਣੀ ਪੈਂਦੀ, ਅਨਲੈਸ ਯੂ ਬਾਇੰਗ ਅ ਸਟਾਕ। ਤੁਸੀਂ ਸਟਾਕ ਦੇ ਵਿੱਚ ਹੀ ਇੱਕ ਫੀਸ ਪੇ ਕਰਦੇ ਆ, ਕਮਿਸ਼ਨ ਪੇ ਕਰਦੇ ਆ। ਉਹ ਤੋਂ ਇਲਾਵਾ ਤੁਸੀਂ ਗੋਲਡ ਕਰੋ, ਫਿਊਲ ਕਰੋ, ਕਮੋਡਿਟੀਜ਼, ਫੋਰੈਕਸ ਕਰੋ, ਜੋ ਵੀ ਮਰਜ਼ੀ ਕਰੋ, ਯੂ ਡੋਂਟ ਪੇ ਐਨੀ ਕਮਿਸ਼ਨ। ਸਾਰਾ ਕੁਝ ਸਿਰਫ ਸਪਰੈਡ ਦੇ ਥਰੂ ਹੀ ਜਾਂਦਾ ਆ। ਸੋ ਵਿਚ ਇਜ਼ ਗੁੱਡ, ਕਿਉਂਕਿ ਬਹੁਤ ਸਾਰੇ ਪਲੇਟਫਾਰਮ ਜਿੰਨੇ ਵੀ ਆ, ਆਈਦਰ ਦੇ ਚਾਰਜ ਫਿਕਸ ਅਮਾਊਂਟ ਆਫ ਮਨੀ, ਜੋ 2 ਪਾਉਂਡ ਟ੍ਰੇਡ ਖੋਲਣ ਦੇ, $2 ਬੰਦ ਕਰਨ ਦੇ, ਜਾਂ ਉਹਨਾਂ ਦਾ ਓਵਰਨਾਈਟ ਫੀਸਿਸ ਆ। ਜਦੋਂ ਤੁਸੀਂ ਟ੍ਰੇਡ ਲੌਂਗਰ ਟਰਮ ਹੋਲਡ ਕਰਕੇ ਰੱਖਦੇ, ਦੇ ਓਵਰਨਾਈਟ ਦੇ ਚਾਰਜ ਓਵਰਨਾਈਟ ਫੀਸ ਐਂਡ ਆਲ ਦੈਟ, ਤੇ ਕਈ ਕਮਿਸ਼ਨ ਵੀ ਚਾਰਜ ਕਰਦੇ ਆ। ਸੋ ਲੈਗੇਸੀ ਇਸ ਕਰਕੇ ਮੈਂ ਲੈਗੇਸੀ ਯੂਜ਼ ਕਰਦਾ। ਈਵਨ ਮੈਂ ਟਰਾਈ ਕਰਦਾ ਰਹਿੰਦਾ ਹੈ ਕੰਟੀਨਿਊਸ, ਡਿਫਰੈਂਟ ਡਿਫਰੈਂਟ ਕੰਪਨੀਆਂ ਟੈਸਟ ਕਰਦੀਆਂ ਕਿ ਡਿਫਰੈਂਟ ਕੰਪਨੀਆਂ ਜਿਹੜੀਆਂ ਆ ਉਹ ਕੀ ਆਫਰ ਕਰਦੀਆਂ ਆ ਕਾਈਂਡ ਆਫ ਟ੍ਰੇਡਿੰਗ ਦੇ ਵਿੱਚ। ਤੇ ਇੱਕ ਹੋਰ ਕੰਪਨੀ ਆ ਮੇਰੇ ਕੋਲ, ਆਮ ਓਨਲੀ ਆਲਰੇਡੀ ਟੈਸਟਿੰਗ देयर ਅਕਾਊਂਟ ਐਜ਼ ਵੈਲ। ਤੇ ਮੈਨੂੰ ਲੱਗਦਾ ਕਿ ਦੇ ਸੋ ਫਾਰ ਦੇ ਬੀਨ ਓਕੇ। ਤਾਂ ਪਰ ਉਹ ਮੈਂ ਹਲੇ ਵਿਡਰੋ ਵਗੈਰਾ ਨਹੀਂ ਕਰਕੇ ਦੇਖਿਆ। ਸੋ ਆਈ ਵਿਲ ਸੀ ਕਿ ਉਹਨਾਂ ਦਾ ਵਿਡਰੋਲ ਆਪਰੇਸ਼ਨ ਕਿੰਨਾ ਸਮੂਥ ਹੈ ਐਂਡ ਐਵਰੀਥਿੰਗ ਐਜ਼ ਵੈਲ। ਤੇ ਫਿਰ ਆਪਣੇ ਕੋਲ 2 ਟ੍ਰੇਡਰ ਹੋ ਜਾਣੇ ਆ ਡਿਫਰੈਂਟ। ਸੋ ਵੀ ਯੂਜ਼ ਲੈਗੇਸੀ ਐਂਡ ਵੀ ਕੈਨ ਯੂਜ਼ ਅਦਰ ਟ੍ਰੇਡਰ ਐਜ਼ ਵੈਲ, ਕਿਉਂਕਿ ਉਹ ਡਿਫਰੈਂਟ ਕੰਟਰੀਜ਼ ਦੇ ਵਿੱਚ ਆਈ ਥਿੰਕ ਯੂ ਕੈਨ ਯੂਜ਼ them ਐਜ਼ ਵੈਲ। ਤੇ ਉਹ ਮੈਂ ਅਪਡੇਟ ਕਰ ਦੂੰਗਾ ਜਦੋਂ ਮੈਂ ਸੈਟਿਸਫਾਈ ਹੋਇਆ ਕਿ ਹਾਂ ਮੈਨੂੰ ਲੱਗਾ ਕਿ ਦੇ ਓਕੇ, ਦੇ ਡੂਇੰਗ ਵੈਲ। ਸਾਲਾਨਾ ਦੀਆਂ ਮੈਂ 2 ਵੀਡੀਓ ਪਾਈਆਂ ਮੇਰੇ ਟਿਕਟੋਕ ਦੇ ਉੱਤੇ, ਪਲੀਜ਼ ਦੇਖੋ। ਆਈਸੀ ਮਾਰਕੀਟ, ਨੋ, ਆਈਸੀ ਮਾਰਕੀਟ ਇਜ਼ ਕੁਆਇਟ ਐਕਸਪੈਂਸਿਵ ਬ੍ਰਦਰ। ਆਈ ਡਿਡ ਯੂਜ਼ ਇਟ, ਆਈਸੀ ਮਾਰਕੀਟ ਬਿਫੋਰ। ਮੇਰਾ ਹਾਲੇ ਵੀ ਉਹਨਾਂ ਦਾ ਅਕਾਊਂਟ ਹੈਗਾ ਆ, ਪਰ ਦੇ ਕੋਸਟ ਅ ਲੋਟ ਕੰਪੇਅਰਿੰਗ ਟੂ ਲੈਗੇਸੀ। Sophie is quite a lot hyped. To be honest, I haven't really looked deep into it, ਪਰ ਸੋਫੀ ਬਾਰੇ ਇਹੀ ਆ ਕਿ ਹੁਣ ਆਹ ਅਰਨਿੰਗ ਸਟਾਰਟ ਹੋ ਜਾਣੀਆਂ ਆ। ਸੋ ਇਟ ਵਿਲ ਬੀ ਗੁੱਡ ਟੂ ਕੀਪ ਐਨ ਆਈ ਔਨ ਆਲ ਦਾ ਸਟਾਕ, ਕੀ ਹੁੰਦਾ ਪਿਆ ਸਾਰੇ ਸਟਾਕ ਦੇ ਵਿੱਚ। ਹਾਊ ਟੂ ਪ੍ਰਪੇਅਰ ਬਿਫੋਰ ਇਵੈਂਟ, ਮੈਂ ਪਹਿਲਾਂ ਦੱਸ ਹਟਿਆ। ਮੇਰੀ ਕੋਈ ਵੀਡੀਓ ਹੈਗੀ ਆ YouTube ਦੇ ਉੱਤੇ, ਮੈਂ ਲਾਈਵ ਕੀਤਾ ਸੀਗਾ ਕਿ ਹਾਊ ਆਈ ਪ੍ਰਪੇਅਰ ਮਾਈ ਟ੍ਰੇਡਸ। it gets very hard for me to like create all the time again and again same videos। ਪਰ ਜੇ ਤੁਸੀਂ ਦੇਖ ਸਕਦੇ ਆ YouTube ਦੇ ਵਿੱਚ ਜਾ ਕੇ, it might be while back, ਮੇਰੇ ਖਿਆਲ ਨਾਲ 2-3 ਮਹੀਨੇ ਪਹਿਲਾਂ ਪੁਰਾਣੀ ਵੀਡੀਓ ਹੋਣੀ ਆ। ਉਹਦੇ 'ਚ ਮੈਂ ਦੱਸਿਆ ਸੀਗਾ ਕਿੱਦਾਂ ਮੈਂ ਗੋਲਡ ਸੈੱਟ ਕਰਦਾ, ਕਿੱਦਾਂ ਮੈਂ US$ ਪੇਅਰ ਸੈੱਟ ਕਰਦਾ ਆ, ਤਾਂ ਕਿ ਜਿਹੜੀ ਉਹ $5-10 4-5 ਮੂਵਮੈਂਟ, 4-5 ਦੀ ਵੋਲਟਿਲਿਟੀ ਨੂੰ ਕਵਰ ਕਰਕੇ, ਸੋ ਆਈ ਕੀਪ ਦ ਪੈਂਡਿੰਗ ਟ੍ਰੇਡਸ ਔਨ, ਤਾਂ ਕਿ ਜਿਹੜੀ ਉਹਦੀ ਮੂਵਮੈਂਟ ਹੁੰਦੀ ਹੈ ਗੋਲਡ ਦੀ, ਜਾਂ ਉਹਨੂੰ ਕੈਚ ਕੀਤਾ ਜਾ ਸਕੇ ਟਾਈਮ ਦੇ ਨਾਲ। ਸੋ ਇਸ ਵੀਕ ਜਿਹੜੀ ਮੇਨ ਸਟ੍ਰੈਟਜੀ ਆ, ਆਈ ਥਿੰਕ ਸਾਡਾ ਜਿਹੜਾ ਮੇਨ ਧਿਆਨ ਹੋਣਾ ਆ ਡਾਲਰ ਦੇ ਉੱਤੇ ਸਾਰਿਆਂ ਨਾਲੋਂ ਜ਼ਿਆਦਾ। ਤੇ ਉਹ ਤੋਂ ਇਲਾਵਾ ਡਾਲਰ ਤੋਂ ਇਲਾਵਾ ਸੌਰੀ, ਪਹਿਲਾ ਨਿਊਜ਼ੀਲੈਂਡ, ਇੱਕ ਪਾਉਂਡ ਮੰਡੇ। ਲੈਟ ਮੀ ਗੋ ਬੈਕ ਇਨਟੂ ਦ ਇਵੈਂਟਸ, ਚੇਤੇ ਭੁੱਲ ਗਿਆ ਆਪ। ਯਾ, ਸੋ ਇਸ ਵੀਕ ਜਿਹੜੀ ਆਪਣੀ ਮੇਨ ਸਟ੍ਰੈਟਜੀ ਆ ਪਾਉਂਡ ਮੰਡੇ, ਟਿਊਜ਼ਡੇ ਵੀ ਪਾਉਂਡ ਹੀ ਆ ਜ਼ਿਆਦਾਤਰ, ਪਾਉਂਡ, ਯੂਰੋ ਐਂਡ USD। ਵੈਡਨਸਡੇ ਨਿਊਜ਼ੀਲੈਂਡ ਡਾਲਰ, USD, Canadian dollar, ਤੇਲ, oil inventories mainly,
ਤੇ ਥਰਸਡੇ ਜਿਹੜਾ ਆ ਯੂਰੋ ਆ ਸਾਰਿਆਂ ਨਾਲੋਂ ਵੱਡੀ, ਐਂਡ ਯੂਐਸ ਡਾਲਰ। ਤੇ ਆਸਟ੍ਰੇਲੀਆ ਦਾ ਵੀ ਆਉਣਾ ਇੰਪਲੋਇਮੈਂਟ ਚੇਂਜ, ਸੋ ਦੈਟ ਕੈਨ ਬੀ ਟਾਰਗੇਟਡ ਆਸਟ੍ਰੇਲੀਅਨ ਡਾਲਰ ਐਸ ਵੈਲ। ਸੋ ਇਸ ਵੀਕ ਆਪਾਂ ਜ਼ਿਆਦਾਤਰ 4-5 ਜਿਹੜੇ ਪੇਅਰਸ ਆ ਉਹਨਾਂ ਤੇ ਮੇਨਲੀ ਕਨਸੈਂਟਰੇਟ ਕਰਾਂਗੇ। ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਹੋਰ ਪੇਅਰ ਨਹੀਂ ਟਾਰਗੇਟ ਕਰਨੇ, ਵੀ ਗੋਇੰਗ ਟੂ ਟਾਰਗੇਟ ਅਨਦਰ ਪੇਅਰਸ ਐਸ ਵੈਲ। ਪਰ ਜਿਹੜੇ ਮੇਨ ਸਟ੍ਰੈਟਜੀ ਹੋਊਗੀ, ਇਟ ਵਿਲ ਬੀ ਗੋਇੰਗ ਅਰਾਊਂਡ ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ। ਵੈਲ ਐਕਚੁਅਲੀ ਮਾਰਕੀਟ ਹੀ ਬਲਡੀ ਇਹਨਾਂ ਦੀ ਆ। ਇੰਗਲੈਂਡ ਹੋ ਗਿਆ, ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਯੂਰਪ, ਆਸਟ੍ਰੇਲੀਆ, ਨਿਊਜ਼ੀਲੈਂਡ। ਸੋ ਹੋਰ ਰਹਿ ਕੀ ਗਿਆ? ਚਾਈਨਾ ਚੂਨਾ ਨੂੰ ਤਾਂ ਉਦੋਂ ਨਹੀਂ ਕੋਈ ਪੁੱਛਦਾ ਆਪਣੇ ਇੱਥੇ ਨਾ। ਵੀ ਡੋਂਟ ਇਵਨ ਰੀਅਲੀ ਡੂ ਚਾਈਨੀਜ਼ ਟ੍ਰੇਡਸ। ਔਰ ਮੈਂ ਤਾਂ ਚਾਈਨੀਜ਼ ਸਟਾਕ ਵੀ ਡੰਪ ਕਰ ਦਿੱਤਾ ਮੋਸਟਲੀ ਸਾਰਾ ਹੀ। I think I only got Neo, which one is for long term. Xpeng is for long term. Alibaba ਤਾਂ ਮੈਂ ਸਾਰਾ ਵੇਚਤਾ ਸੀਗਾ। So I did bought some a few weeks back and then I sold it again. Can't think of anything ਮੈਂ ਰੱਖਿਆ ਹੋਊਗਾ। ਨਹੀਂ, no, that's it. Chinese stock ਮੈਂ ਸਾਰਾ ਖਾਲੀ ਕਰਤਾ। I think it's no point keeping Chinese stock because China is going to struggle big time in coming months. ਸਪੈਸ਼ਲੀ ਜਿਹੜੀ ਇਹਨਾਂ ਦੀ ਲੋਕਡਾਊਨ ਚੱਲਦੇ ਪਏ ਆ। ਮੈਂ ਹੁਣੇ ਵੀਡੀਓ ਦੇਖਦਾ ਸੀਗਾ, ਲੋਕੀ ਸਕਰੀਮਾਂ ਮਾਰਦੇ ਪਏ ਆ ਹਾਂਗਕਾਂਗ ਦੇ ਵਿੱਚ। ਦੇ ਬੀਨ ਲੌਕਡ ਇਨਟੂ देयर ਫਲੈਟਸ, ਜਿੱਥੇ ਵੀ ਹੈਗੇ ਘਰਾਂ ਦੇ ਵਿੱਚ, ਫਰੋਮ ਅ ਵੀਕ। ਤੇ ਦੇ ਨਾਟ ਅਲਾਉਡ ਟੂ ਕਮ ਫॉर ਐਨੀ ਵਰਕ ਦੇ ਨੀਡ। ਸੋ ਇਟ ਇਜ਼ ਰੀਅਲੀ ਬੈਡ। ਸੋ ਯਾ ਇਸ ਵੀਕ ਮੇਨਲੀ ਬੈਂਕਾਂ ਦੀਆਂ ਅਰਨਿੰਗਸ ਜਿਹੜੀਆਂ ਆ ਉਹ ਬਹੁਤ ਵਧੀਆ ਉਹਨਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਆ। ਸਪੈਸ਼ਲੀ JP Morgan, ਗੋਲਡਮੈਨ ਸੈਸ਼, ਮੋਰਗਨ ਸਟੈਨਲੇ, ਸਿਟੀ ਗਰੁੱਪ, ਵੈਲਫਾਰਗੋ। ਸੋ ਇਹ ਜਿੰਨਾ ਵੀ ਸਟਾਕ ਹੈ, ਜੇ ਤੁਹਾਡੇ ਕੋਲ ਪ੍ਰੋਫਿਟ ਜਾਂ ਆਈ ਵੁੱਡ ਜਸਟ ਰਿਕਮੈਂਡ। ਮੈਂ ਆਪਣਾ ਸਟਾਕ ਵੀ ਮੈਂ ਕੱਲ ਨੂੰ ਸਾਰਾ ਵੇਚ ਦੇਣਾ ਆ ਬੈਂਕਾਂ ਦਾ। ਤੇ ਆਈ ਵਿਲ ਬੀ ਰੀਬਾਇੰਗ ਇਟ ਐਜ਼ ਆਮ ਗੋਇੰਗ ਅਲੋਂਗ ਇਹਨਾਂ ਦੀ ਅਰਨਿੰਗਸ ਤੇ, ਕਿਉਂਕਿ ਆਮ ਸ਼ੋਰ ਬੈਂਕਸ ਆਰ ਗੋਇੰਗ ਟੂ ਸਟਰਗਲ ਫॉर ਦਿਸ ਮੰਥ। ਤੇ ਕਿਉਂਕਿ ਰਸ਼ੀਆ ਯੂਕਰੇਨ ਦੀ ਵੋਰ ਨਾਲ ਇਹਨਾਂ ਦੀਆਂ ਬੈਲੈਂਸ ਸ਼ੀਟਾਂ ਨੂੰ ਬਹੁਤ ਜ਼ਿਆਦਾ ਫਰਕ ਪਿਆ ਆ। ਸੋ ਦੈਟ ਵਿਲ ਬੀ ਅਨਦਰ ਥਿੰਗ। ਤੇ ਯੂਰਪ ਦਾ ਇੰਟਰਸਟ ਰੇਟ ਦਾ ਡਿਸੀਜਨ ਆਉਣਾ ਆ। ਸੋ ਦੈਟ ਵਿਲ ਬੀ ਅਨਦਰ ਵਾਚੇਬਲ ਇਵੈਂਟ। ਨਿਊਜ਼ੀਲੈਂਡ ਦਾ ਇੰਟਰਸਟ ਰੇਟ ਡਿਸੀਜਨ ਆਉਣਾ ਆ। ਦੈਟਸ ਅਨਦਰ ਵਾਚੇਬਲ ਇਵੈਂਟ। ਕੈਨੇਡਾ ਦਾ ਇੰਟਰਸਟ ਰੇਟ ਡਿਸੀਜਨ ਆਉਣਾ ਆ। ਦੈਟਸ ਅਨਦਰ ਵਾਚੇਬਲ ਇਵੈਂਟ। ਸੋ ਇਹ ਵੀਕ 4 ਦਿਨਾਂ ਦਾ ਵੀਕ ਆ। ਪਰ ਇਹਨਾਂ 4 ਦਿਨਾਂ ਦੇ ਵਿੱਚ ਵੀ ਵਿਲ ਬੀ ਟਰਾਈਂਗ ਟੂ ਮੇਕ ਐਟ ਲੀਸਟ ਮੰਥ 2 months worth of money. So this is what we can say. But it all depend on how other external events are going to affect the market. ਕਿਉਂਕਿ ਜੇ external event market ਨੂੰ event affect ਕਰਦੇ ਆ ਮਾਰਕੀਟ ਨੂੰ, ਤੇ ਉਹਦੇ ਨਾਲ ਫਿਰ ਆਪਣੀ ਮਾਰਕੀਟ ਉੱਤੇ ਆਪਣਾ ਕੋਈ ਕੰਟਰੋਲ ਨਹੀਂ ਰਹਿੰਦਾ। ਸੋ ਦੈਟਸ ਦਾ ਓਨਲੀ ਪ੍ਰੋਬਲਮ ਵਿਦ ਦ ਮਾਰਕੀਟ। ਕਿ ਰਸ਼ੀਆ ਯੂਕਰੇਨ ਦੀ ਵਾਰ ਹੈ ਜਿਹੜੀ ਹੱਲੇ ਵੀ ਇਟਸ ਨਾਟ ਕਾਮ ਡਾਊਨ, ਸਟਿਲ ਗੋਇੰਗ ਵਰਸਟ। ਐਂਡ ਸਟਿਲ ਅਮਰੀਕਾ, UK, they all supplying new arms and ammunitions to Ukraine. ਇੰਗਲੈਂਡ ਦਾ ਪ੍ਰਾਈਮ ਮਿਨਿਸਟਰ ਹੁਣ ਉੱਥੋਂ ਜਾ ਕੇ ਆਇਆ ਆ। ਉੱਥੋਂ ਕੀ ਸਾਦੇ ਉਹਨੂੰ Ukraine ਤੋਂ he went to Ukraine as well. So it's all Amazon, Google, Tesla's total lost 2K running, still holding trade any session. Tesla has been gone up. I don't know. Are you which trade are you in loss? Maybe Amazon, if I'm not wrong. ਪਰ let me see actually, ਮੈਂ ਤਾਂ ਆਪਣੇ ਦੇਖੇ ਵੀ ਨਹੀਂ ਹੈਗੇ ਮੇਰੇ Amazon, Google ਨੇ ਕੀ what they're doing. Oh sorry YouTube ਵਾਲਿਓ, I forgot. ਤੁਹਾਡੇ ਕਮੈਂਟ ਦੇਖਣੇ ਜਿੱਤੇ ਭੁੱਲ ਜਾਂਦੇ ਆ। ਚਾਰਟ ਐਨਾਲਾਈਜ਼ ਕਰਨੇ ਐਜ਼ ਅ ਸੈਡ ਆਪਾਂ ਮਾਰਚ ਮਈ ਤੋਂ ਸਟਾਰਟ ਕਰਾਂਗੇ। ਸੋ ਦਿਸ ਮੰਥ ਵੀ ਓਨਲੀ ਡੈਡੀਕੇਟਡ ਟੂ ਦ ਸਿਗਨਲਸ ਐਂਡ how to read, how to use different type of orders, trade ਕਿੱਦਾਂ ਬੰਦ ਕਰਨੇ ਆ, ਕਿੱਦਾਂ ਆਪਣੇ SL ਨੂੰ changes ਕਰਨੇ ਆ, how you actually kind of moving the market basically, ਕਿ ਕਿੱਦਾਂ ਤੁਸੀਂ ਉਹਨੂੰ ਆਪਣੇ ਟ੍ਰੇਡਸ ਨੂੰ ਮਾਰਕੀਟ ਦੇ ਹਿਸਾਬ ਦੇ ਨਾਲ ਸਾਰਾ ਦਿਨ ਚੇਜ਼ ਅਪ ਕਰਦੇ ਆ, ਤੇ ਤਾਂ ਕਿ ਤੁਹਾਡਾ ਜਿਹੜਾ ਬੈਸਟ what is called we can make the most out of basically all the trades ਜਿਹੜੇ ਆਪਾਂ ਕਰਦੇ ਆ।
Um, sorry, मैं कुछ कर रहा सी. Oh yeah, I was opening my trades. Google. Yeah, Google ਦਾ ਮੇਰਾ ਵੀ loss ਦੇ ਵਿੱਚ ਆ 1200. Tesla in profit 1500. I don't know what's your buying prices. ਮੇਰੀ ਸੀਗੀ 800, 829. So that was my Tesla buy price. Google ਦੀ ਸੀਗੀ ਮੇਰੀ buy price. Google. Yeah, it's in minus 1300 actually. पर मेरे 20 शेयर है मेरे को Google दे. So I bought it at 2747. So at the moment 2662. Maybe I see what market is doing next week. I maybe just buy some more. The Amazon, Amazon. बोल बोल के ना सारा शायद पीता निकल गया. Amazon, I'm in profit. I bought it at 306, no, 3057 there. So that wasn't quite a lot of profit, but मैं बहुत ज़्यादा buy ਕੀਤੇ ਹੋਏ Amazon ਦੇ ਤੋਂ. So I can't really see. It's only Google I'm in loss, Gurinder. So I don't know. Bitcoin, it was expected to go down this weekend. ਇਸ ਵੀਕਐਂਡ ਬਹੁਤ ਐਕਸਪੈਕਟ ਕੀਤਾ ਜਾਂਦਾ ਸੀ ਕਿ we might get a crypto crash even um, uh, with all this inflation and ਜਿਹੜੀ monetary policy ਦੀ ਰਿਪੋਰਟ ਆਈ ਸੀਗੀ ਅਮਰੀਕਾ ਦੀ ਤੇ interest rate ਦਾ decision ਆਇਆ ਸੀ, not a decision ਪਰ ਜਿਹੜੀ ਇਹਨਾਂ ਦੀ meeting minutes, that's the word I was looking for. ਜਿਹੜੇ ਇਹਨਾਂ ਦੇ meeting minutes ਆਏ ਸੀਗੇ. So because of ਨਾ market ਤੇ ਕਾਫੀ stress ਪੈ ਜਾਂਦਾ ਆ, so we was expecting Bitcoin, Ethereum, every other crypto to drop as well, which one it did actually. Bitcoin did drop, but Ethereum ਨਹੀਂ drop ਹੋਇਆ. So Ethereum stayed a bit more independent this time from Bitcoin. And all the altcoins was stick to the Ethereum as well, because Ethereum ਜਿਹੜਾ ਆ, it actually takes over all the stable coins. ਜਿੰਨੇ ਵੀ coin ਹੁੰਦੇ ਆ ਉਹ ਸਾਰੇ Ethereum ਉਹਨੂੰ take over ਕਰਕੇ ਰੱਖਦਾ ਆ. So that's the big thing ਕਿ ਜਿਹੜੀ ਉਹਨਾਂ ਦੀ ਸਾਰਿਆਂ ਨੂੰ ਮੇਨ ਚੀਜ਼ ਜਿਹੜੀ ਹੁੰਦੀ ਆ ਕਿ ਮਾਰਕੀਟ ਦੀ ਮੂਵਮੈਂਟ ਵਾਚ ਕਰਨੀ ਪੈਂਦੀ, ਕਾਊਂਟ ਕਰਨੀ ਪੈਂਦੀ ਕਿ ਮਾਰਕੀਟ ਦੇ ਵਿੱਚ ਕਿੰਨਾ. ਪਰ ਬਿਕੋਜ਼ ਦੇयर इज ਅ ਲੋਟ ਆਫ ਬਾਇੰਗ ਹੈਪਨਿੰਗ, even after all this American monetary policy, all the meeting minutes, ਜਿਹੜੀ ਉਹਦੀ ਬਾਇੰਗ ਹੈਪਨ ਹੋ ਰਹੀ ਆ, ਉਹਦੇ ਕਰਕੇ ਕ੍ਰਿਪਟੋ ਮਾਰਕੀਟ ਨੂੰ ਥੋੜੀ ਜਿਹੀ, ਈਵਨ ਮੈਂ ਹੁਣ ਵੀ ਦੇਖਦਾ ਸੀ, ਆਈ ਥਿੰਕ Bitcoin was 43K or something, ਤੇ Ethereum is nearly 3300 as well. So it basically resist quite a lot. ਸੋ ਦੇਖਦੇ ਆ ਹੁਣ ਕੱਲ ਨੂੰ ਮਾਰਕੀਟ ਓਪਨ ਹੋਣ ਤੇ ਪਤਾ ਲੱਗੂਗਾ ਕਿ ਕੱਲ ਨੂੰ ਐਕਚੁਅਲੀ ਕਿੱਦਾਂ ਹੋਣੀ ਆ ਮਾਰਕੀਟ. ਸੋ ਉਸ ਹਿਸਾਬ ਨਾਲ we will see ਕਿ ਆਪਾਂ ਕੀ what call we gonna take. ਤੇ ਮੇਰੇ ਹਿਸਾਬ ਨਾਲ Ethereum can drop around 3K, 32500, maybe not 25, maybe 28, 3K ਦੇ around. ਤੇ ਪਰ ਉਹ ਹੁਣ ਦੇਖੇ ਤੇ ਆ ਕਿ ਮਾਰਕੀਟ ਕਿੱਦਾਂ move ਹੁੰਦੀ ਆ. So it all depend on really how market is going to move. ਠੀਕ ਹੈ. Okay guys, I'm gonna go offline now. Sorry YouTube ਵਾਲੇ, ਤੁਹਾਡੇ ਕਮੈਂਟ ਰਹੀ ਜਾਂਦੇ ਆ. Chinese EV tech extra, should I sell or buy some good stock or keep holding? Cambodia, man, I never sell any stock in loss. That's my policy, that's my strategy always. Unless company is going to bankrupt,
दैट्स अ डिफरेंट स्टोरी। जे कंपनी ने बैंकरप्ट नहीं होना, देयर आर डिप्स। मेरा पेपाल आई थिंक 50% डाउन है, आई स्टिल कीप होल्ड ऑन टू इट। नेटफ्लिक्स मैं बाय ਕੀਤਾ ਸੀ, दैट्स डाउन आई थिंक 12 or 15% ਸਮਥਿੰਗ ਲਾਦਾ। ਐਂਡ ਇਹਦਾ ਮਤਲਬ ਇਹ ਨਹੀਂ ਕਿ ਇਹ ਕੰਪਨੀਆਂ ਬੈਡ ਆ, ਜਾਂ ਇਸ ਜਨਰਲ ਮਾਰਕੀਟ, ਜਦੋਂ ਮਾਰਕੀਟ ਦੇ ਵਿੱਚ ਕੋਈ ਵੀ ਬੈਡ ਮੂਵਮੈਂਟ ਆਉਂਦੀ ਆ, all stock suffers and tech stock is the worst one when ਇਨਫਲੇਸ਼ਨ ਜਾਂ ਇਹ ਮੋਨਿਟਰੀ ਪਾਲਿਸੀ ਨਿਊਜ਼ ਆਉਂਦੀ ਹੈ, ਜਾਂ ਸਾਰੇ ਇਹ ਚੀਜ਼ਾਂ, ਇਹਦੇ ਕਰਕੇ ਸੋ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਆ। ਸੋ ਯੂ ਹੈਵ ਟੂ ਮੇਕ ਸ਼ੋਰ ਜਿਹੜਾ ਵੀ ਸਟਾਕ ਹੋਲਡ ਕੀਤਾ ਹੁੰਦਾ ਤੁਹਾਡੇ ਕੋਲ ਗੁੱਡ ਕੰਪਨੀਆਂ ਦਾ ਸਟਾਕ ਆ, ਐਂਡ ਦੈਨ ਕੀਪ ਇਟ ਫॉर ਲੌਂਗ ਟਰਮ। दैट्स द ओनली थिंग आई कुड से। ठीक है। एंड travel stock are mainly, I know I can understand travel stock, but travel stock is good buy anyway now। Obviously ਜੇ ਤੁਹਾਡੇ ਕੋਲ even dip ਦੇ ਵਿੱਚ ਵੀ ਆ, it's still good to hold travel stock for at least year 2 years। travel stock ਬੈਂਕਾਂ ਦਾ stock ਆ, which one is really going to perform better in next year or 2 years। ਸੋ ਉਹ ਤੁਹਾਨੂੰ ਥੋੜੀ ਜਿਹੀ ਨਿਗਾਹ ਰੱਖਣੀ ਪੈਣੀ ਆ। other than that, tech stock, it won't be a big movements this year, but maybe we will get something out of tech stock, especially Tesla। I'm expecting a lot from Tesla। ਬਾਕੀ ਤਾਂ ਪਤਾ ਨਹੀਂ, ਪਰ Tesla ਵਾਲੇ they booming it, and obviously with Elon holding a biggest share in Twitter as well, ਉਹਦੇ ਨਾਲ ਕਾਫੀ ਜ਼ਿਆਦਾ ਫਰਕ ਪੈ ਸਕਦਾ। ठीक है guys, so watch the market, and Chinese market open ਹੋਣ ਵਾਲੀ ਆ ਥੋੜੇ ਜਿਹੇ ਚਰਚੇ I think ਹੋ ਗਈ ਹੋਣੀ ਆ, and we keep an eye ਕਿ ਕਿੱਦਾਂ ਰਾਤ ਨੂੰ ਮਾਰਕੀਟ ਏਸ਼ੀਆ ਦੀ ਕਰਦੀ ਆ, and then we take our strategy। ਕੱਲ ਸਵੇਰ ਨੂੰ UK ਦੀਆਂ ਫਿਗਰਾਂ 7 ਵਜੇ ਆਉਣੀਆਂ, so we prepare according to ਕਿ ਦੇਖਦੇ ਆ ਕੀ ਹੁੰਦਾ ਆ। ਠੀਕ ਹੈ। Okay guys, I'll see you guys tomorrow in the group। oh yeah, sorry, ਜਿਨ੍ਹਾਂ ਨੂੰ ਵੀ ਮੇਰੇ ਸੋਸ਼ਲ ਮੀਡੀਆ ਦੀ ਇਨਫੋਰਮੇਸ਼ਨ ਚਾਹੀਦੀ ਆ, ਇਟਸ ਔਨ ਮਾਈ ਵੈਬਸਾਈਟ tandadigrade.com। ਤੇ ਜਿਨ੍ਹਾਂ ਨੂੰ ਕੋਈ ਵੀ ਕੁਐਸਚਨ ਆ, ਜਾਂ ਟ੍ਰੇਡਿੰਗ ਲਈ ਰਜਿਸਟਰ ਹੋਣਾ, ਜਾਂ ਕੁਛ ਵੀ ਆ, ਤੁਸੀਂ ਆਪਣੇ ਪਲੇਟਫਾਰਮ ਨਾਲ ਵੀ ਰਜਿਸਟਰ ਹੋ ਸਕਦੇ ਆ। ਯੂ ਕੈਨ ਜਸਟ ਜੁਆਇਨ ਮਾਈ ਗਰੁੱਪ, ਇਟਸ ਕੰਪਲੀਟਲੀ ਫ੍ਰੀ। ਤੇ ਜੇ ਤੁਹਾਡੇ ਕੋਲ ਨਹੀਂ ਪਲੇਟਫਾਰਮ ਹੈਗਾ ਜਾਂ ਨਹੀਂ ਬ੍ਰੋਕਰ ਹੈਗਾ, ਯੂ ਕੈਨ ਜੁਆਇਨ ਦ ਬ੍ਰੋਕਰ ਆਈ ਯੂਜ਼, ਲੈਗੇਸੀ FX। ਤੇ ਉਹਦਾ ਲਿੰਕ ਵੀ ਮੇਰੀ ਵੈਬਸਾਈਟ ਦੇ ਉੱਤੇ ਆ। ਤੇ if you can't join through the link, you can send me a message on my Instagram। you can get my Instagram link on my website as well। ठीक है। ਤੇ learn, sorry Gagan, you need to watch my YouTube videos। ਤੇ you can there are loads of videos, informative videos, they you can learn over there as well, and you can follow me on TikTok and YouTube or Instagram, whatever is convenient to you, and upload all my videos onto these 3 channels। ठीक है guys, okay, have a lovely evening now, so let's be prepared for tomorrow's market, and see you guys tomorrow। Take care, bye।